दंगिया वाले काम कौन कर रहा है, भड़काऊ मैसेज जात पात ते जड़ा बोलना। हाँ ये अज का ना मूह बड़ा उतरिया जहा आया। प्यो भी इदा की वर्डिंग बोल देंगे ने। टुकड़िया ते मैं तो इदा कहां साढ़े टुकड़िया ते सरकारां पलदियां ने। सानू खोने पैने हुण सरकारां को जिदा ये सरकारां साढ़े हलचल टूडे देख रहे तमाम दर्शकों का स्वागत है। मैं कीर्ति। असी लगातार इस चीज़ों नू देख पा रहे हैं, कदे किते किसान जथेबंदियां वालों प्रोटेस्ट किया जाता वह भी जस्टिस की मांग कर रहे हैं कि जेड़ियां सरकार वालों किसान मारू नीतियां लागू कीतियां गईयां ने, कानून बना दिता गया, सो उस चीज़ नू खत्म कर देना चाहिए, कानून जिहड़ा बनाया गया वह वापस लेना चाहिए। सो कत्ती जथेबंदियां लगातार दिन रात प्रोटेस्ट ते ने। नाल एक होर घटना वापर जाती है जिहड़ी हजे असी लगातार सारे प्रोटेस्ट दे विच लगे हुए सीगे कि किसानां नूं इंसाफ मिलना चाहिए, किसानां दा वाकई नुकसान हो जाएगा, आने वाली पीढ़ियां जिहड़ियां शायद वो इस संसार जिहड़े दुनिया वो ना देख पाउणगियां। सो उस चीज़ का मसला चलते चलते दे विच हाथरस यूपी दे विच जिहड़ी मंदभागी घटना एक बच्चे दे नाल होई आ, उन्हें सारयां दे रोंगटे जिहड़े वह खड़े कर दिते। अज भी लगता है कि शायद इंसाफ मिलू जां ना मिलू, जान दे विच साडी जिंदगी जिहड़ी आ उह सिमट के रह गई है, क्योंकि असी सारियां कुड़ियां जिहड़ियां सोचदियां कि आने वाले समय दे विच होर भी पता नहीं किन्नियां कुड़ियां इन्हां इहो जिहे लोकां दा शिकार हो सकदियां, इहो जिहे दरिंदियां दा कि किस समय ते किहड़े टाइम किहड़ियां घटनावां जिहड़ियां उह वापर जाण। सो साडे नाल अज असी सोशल वर्कर ने मिंटी जी, सो उहनां दे नाल खास गल्लबात करन दे लई जिहड़ा असी अज उहनां दे कोल आए हाँ, क्योंकि मिंटी जी जिहड़े ने उह सोशल वर्कर होण दे नाते बहुत सारे लोकां दे विच विचरदे ने। सो इस घटना नूं इह किवें लैंदे ने ते की इहनां नूं लगदा है, सो सारियां गल्लां बातां जिहड़ियां असी इहनां दे नाल अज करन आए। मिंटी जी बहुत बहुत स्वागत है। मिंटी जी, जदों असीं देखते हाँ एक पासे सारियां नूं पता है कि हथरस दे विच जो होया उहदा जिहड़ी असीं बहुत सारियां सीटां बणदियां ने, पहलां भी बणियां ने, हुण भी बणेगी ते सारा कुछ होएगा, पर जदों असीं देखते हाँ कि सानूं एक होप हुंदी है कि सुप्रीम कोर्ट तों सानूं इंसाफ मिलेगा तो जस्टिस जरूर करनगे, पर जदों असीं देखते हाँ नारको टेस्ट हुंदा उहदे विच रिपोर्ट आउंदी है ते रिपोर्ट दे उह जिहड़ी इक सबूत आ, पर सुप्रीम कोर्ट कह दिंदे ने मैं सबूत नहीं मन्ना, उस फोरसेंसिक साइंस लैब दे विच्चों आंदी है, उहदा 48 तों 96 दा टाइम हुंदा घंटियां दा, पर उह 11 दिनां बाद टेस्ट हुंदा, टेस्ट होण तों बाद उह कहिंदे वी इहदे च वी साबित नहीं होया कि कुड़ी दे नाल रेप होया। इहनूं तुसीं किवें देखदे हो, क्योंकि साडी लास्ट होप जिहड़ी उह सुप्रीम कोर्ट हुंदा। देखो सरकारां ही जदों कोई चीज़ करवाउंदियां ने, तुसीं हुण तक देखिया होगा बहुत सारे केसिस विच क्लीन चिट मिल जांदी आ, CBI जांच असीं बड़ा उम्मीद रखते हैं सानू इतों, पर जिहड़े उपर बैठे ने जिन्हां दे हाथ दे विच पावर आ, जे वो ही नहीं किसी नूं इंसाफ देना चाहते ने तो किद्दां मिल जूगा, चाहे वो बच्ची एक आम इंसान की आ, चाहे एक बिजनेसमैन की आ। जदों किसी लीडरां दे बच्चों ते गल आती आ, हुण तां इत्थे ते गल आ गई आ समाज की, ठाकर परिवार ते दलित, जे वो किसी ठाकुर परिवार की धी नाल कुछ इदां दा होया हुंदा कि उस समय भी सरकारां दे बयान यही आने सीगे। हुण जिहड़ियां चीज़ां सैंपल बदले जांदे आ कीता जांदा, वो बच्ची तां हुण दुनिया ते है नहीं आ कि जिहड़ा ये कहा जांदा भी असी उहदी जिहड़ी कोई मैडिकल रिपोर्ट आ फिर तो वो टेस्ट करवाया जाए, उहदा मैडिकल करवाया जाए, उस जगह ते सानू ਤੁਹਾਨੂੰ ਨਾਲ ਲੈ ਕੇ ਗਏ ਜੇ ਉਸ ਜਗ੍ਹਾ ਤੇ ਕੋਈ ਗਿਆ ਤੁਸੀਂ ਸੀ ਉੱਥੇ ਟੈਸਟ ਆਪਾਂ ਕੋਈ ਵੀ ਟੈਸਟ ਜਿਹੜਾ ਆ ਕਿਉਂ ਨਹੀਂ ਉਹਨਾਂ 'ਚ ਹੇਰਾ ਫੇਰੀਆਂ ਹੁੰਦੀਆਂ ਪੁਲਿਸ ਇੱਕ ਐਗਜ਼ਾਮਪਲ ਦਿੰਦੀ ਆ ਪੁਲਿਸ ਕਹਿੰਦੀ ਆ ਇਸ ਬੰਦੇ ਦੇ ਕੋਲ ਮੈਂ ਇੰਨੀ ਡਰੱਗਸ ਆਹ ਚਿੱਟਾ ਫੜਿਆ ਆਹ ਫੜਿਆ ਉਹ ਫੜਿਆ ਲੈਬ 'ਚੋਂ ਸੈਂਪਲ ਜਾਂਦਾ ਬਾਅਦ 'ਚ ਉਸ ਬੰਦੇ ਨੂੰ ਕਲੀਨ ਚਿੱਟ ਵੀ ਮਿਲ ਜਾਂਦੀ ਆ ਪਰ ਜਨਤਾ ਨੂੰ ਪਤਾ ਹੁੰਦਾ ਇਹ ਬੰਦਾ ਵੇਚ ਰਿਹਾ ਹੈ ਬੰਦਾ ਕੰਮ ਕਰਦਾ ਆ ਉਹ ਰਿਪੋਰਟ ਹੇਰਾਫੇਰੀ ਹੋਈ ਜਾਂ ਤਾਂ ਉੱਥੇ ਪੁਲਿਸ ਝੂਠੀ ਆ
ਜਾਂ ਉਹ ਬੰਦਾ ਕੀ ਉਦੋਂ ਕੋਈ ਜੱਜ ਸਰ ਜੇ ਇਹ ਉਹਨਾਂ ਨੂੰ ਲੱਗਦਾ ਉਹਨੂੰ ਜੇ ਉਸ ਬੰਦੇ ਨੂੰ ਕਲੀਨ ਚਿੱਟ ਮਿਲ ਜਾਂਦੀ ਆ ਵੀ ਇਹਦੇ ਕੋਲ ਇਹ ਨਹੀਂ ਸੀ ਆਮ ਇੱਕ ਪਾਊਡਰ ਜਿਹਾ ਸੀਗਾ ਕੋਈ ਟੈਬਲੇਟ ਇੱਦਾਂ ਦੀਆਂ ਚੀਜ਼ਾਂ ਹੀ ਕੀਤੀਆਂ ਜਾਂਦੀਆਂ ਨਾ ਵੀ ਉਹਨੂੰ ਕੋਈ ਸਜ਼ਾ ਘੱਟ ਹੋ ਜਾਵੇ ਜਾਂ ਕਿਸੇ ਤਰ੍ਹਾਂ ਕਿਸੇ ਨੂੰ ਆਪਾਂ ਕਲੀਨ ਚਿੱਟ ਦੇ ਦਈਏ ਕਿ ਉਦੋਂ ਉਹ ਆਪਣੇ ਜਿਹੜੇ ਅਫਸਰਾਂ ਨੇ FIR ਕੀਤੀ ਹੁੰਦੀ ਕਿ ਉਹਨਾਂ 'ਤੇ ਕੋਈ ਐਕਸ਼ਨ ਲੈਂਦੇ ਨੇ ਇਹ ਕਾਲਾ ਕਾਨੂੰਨ ਆ ਔਰ ਅਸੀਂ ਲੋਕ ਇੱਕ ਚੀਜ਼ ਵਾਕਈ ਇਹ ਚੀਜ਼ ਆ ਸੋਚਣ ਵਾਲੀ ਆ ਆਪਾਂ ਕਹਿੰਦੇ ਸੀ ਅਸੀਂ ਗੋਰਿਆਂ ਦੀ ਗੁਲਾਮੀ ਨਹੀਂ ਕਰ ਸਕਦੇ ਪਰ ਗੋਰਿਆਂ ਦੇ ਦੇਸ਼ ਵਿੱਚ ਧੀਆਂ ਭੈਣਾਂ ਜਿਹੜੀਆਂ ਆ ਉਹ ਸੇਫ ਨੇ ਉਹਨਾਂ ਦੀ ਇੱਜ਼ਤ 'ਤੇ ਕੋਈ ਇੱਜ਼ਤ ਤਾਂ ਕੀ ਉਹਨਾਂ ਵੱਲ ਉਹਨਾਂ ਦੀ ਪਰਮਿਸ਼ਨ ਤੋਂ ਬਿਨਾਂ ਕੋਈ ਦੇਖ ਕੇ ਤਾਂ ਦੇਖੇ ਮਿਨਟ ਤੋਂ ਪਹਿਲਾਂ ਬੰਦਾ ਅੰਦਰ ਜਾਂਦਾ ਆ ਕੋਈ ਆਈ ਵਿਟਨੈਸ ਦੀ ਜ਼ਰੂਰਤ ਨਹੀਂ ਅਤੇ ਸਾਡੇ ਅਸੀਂ ਇਸ ਟਾਈਮ ਗੁਲਾਮ ਇੱਕ ਤਰ੍ਹਾਂ ਦੀ ਗੁਲਾਮੀ ਜਿਹੜੀ ਆ ਉਹ ਸਰਕਾਰਾਂ ਦੀ ਸਾਡੇ 'ਤੇ ਰਾਜ ਹੋ ਗਿਆ ਅਤੇ ਅਸੀਂ ਆਪਦੀ ਜ਼ਿੰਦਗੀ ਇੱਕ ਗੁਲਾਮਾਂ ਦੀ ਤਰ੍ਹਾਂ ਜੀ ਰਹੇ ਹਾਂ ਤੁਸੀਂ ਇਸ ਚੀਜ਼ ਨੂੰ ਕਿਵੇਂ ਲੈਂਦੇ ਕਿ ਇੱਕ ਬਲਾਤਕਾਰ ਹੋਵੇ ਕਿਸੇ ਦੇ ਨਾਲ ਤੇ ਉਹਨੂੰ ਬਲਾਤਕਾਰ ਨੂੰ ਪ੍ਰੂਫ ਕਰਨ ਦੇ ਲਈ ਕਿ ਸਪੰਪ ਲੱਗਣੇ ਸਰੀਰ ਚੋਂ ਮਿਲਣੇ ਬਹੁਤ ਜ਼ਿਆਦਾ ਜ਼ਰੂਰੀ ਨੇ ਕਿ ਸਾਡੀ ਬਾਡੀ ਨੂੰ ਸਪੰਪ ਲੱਗੇ ਨੇ ਤੇ ਫਿਰ ਰੇਪ ਹੋਇਆ ਅਦਰਵਾਈਜ਼ ਸਾਡੇ ਨਾਲ ਰੇਪ ਨਹੀਂ ਹੋਇਆ ਇਹ ਕਿਵੇਂ ਮਤਲਬ ਕਿਵੇਂ ਅਸੀਂ ਜਸਟੀਫਾਈ ਇਹਨੂੰ ਕਰਦੇ ਹਾਂ ਵੀ ਜੇ ਸਾਡੀ ਬਾਡੀ ਦੇ ਨਾਲ ਇਹੋ ਜਿਹੀਆਂ ਚੀਜ਼ਾਂ ਮਿਲਦੀਆਂ ਤੇ ਫਿਰ ਰੇਪ ਹੈ ਅਦਰਵਾਈਜ਼ ਰੇਪ ਹੀ ਨਹੀਂ ਹੈ ਮੈਂ ਇੱਕ ਤੁਹਾਨੂੰ ਦੱਸਦੀ ਹਾਂ ਇੱਕ ਸਾਲ ਪਹਿਲਾਂ ਮੇਰੇ ਕੋਲ ਇੱਕ ਮੈਟਰ ਆਇਆ CP ਆਫਿਸ ਵਿੱਚ ਹੀ ਮੈਂ ਸੀ ਇੱਕ ਪਰਿਵਾਰ ਕੋਈ ਸੀ ਉਹਨਾਂ ਨਾਲ ਧੱਕਾ ਹੋ ਰਿਹਾ ਔਰ ਇੱਕ ਚੀਜ਼ ਇਹ ਵੀ ਹੁੰਦੀ ਆ ਜੀ ਆਫਿਸਰ ਜਿਹੜੇ ਹੁੰਦੇ ਨੇ ਨਾ ਉਹਨਾਂ ਨੂੰ ਟ੍ਰੇਨਿੰਗਾਂ ਦਿੱਤੀਆਂ ਜਾਂਦੀਆਂ IPS ਜਿਹੜੇ ਆ ਉਹਨਾਂ ਦੀ ਤਾਂ PPS ਦੇ ਵਿੱਚ ਬੜਾ ਫਰਕ ਆ ਨਾ ਉਹਨਾਂ ਦੀ ਟ੍ਰੇਨਿੰਗ ਤਾਂ ਉਹਨਾਂ ਦੀ ਉਹ ਡੰਡਾ ਵਜਾਉਂਦੇ ਆ ਇਹ ਬੰਦੇ ਨੂੰ ਇਮੋਸ਼ਨਲੀ ਦੇਖ ਕੇ ਵੀ ਉਹ ਬੰਦਾ ਕਿਸ ਚੀਜ਼ ਨਾਲ ਅਟੈਚ ਆ ਇਹ ਉਸ ਚੀਜ਼ ਦਾ ਉਹਦਾ ਉਹ ਵੀਕ ਪੁਆਇੰਟ ਲੱਭਦੇ ਆ ਹੁਣ ਉਹਨਾਂ ਨੂੰ ਪਤਾ ਇਹ ਆਪਦੇ ਮੁੱਦੇ 'ਤੇ ਆਈ ਉਹਨਾਂ ਨੇ ਖੁਦ ਹੀ ਉਹ ਇਹ ਲੇਡੀ ਨਾਲ ਇੱਦਾਂ ਹੋਇਆ ਹੋਇਆ ਉਹ ਨਾ ਜੋ ਕਿ ਉਹਨਾਂ ਨੇ ਹੀ ਸਭ ਕੁਝ ਉੱਥੇ ਕਰਨਾ ਹੁੰਦਾ ਨਾ ਉਹਨੇ ਇਨਸਾਫ ਦੇਣਾ ਨਾ ਕਿ ਮੈਂ ਉਹਨਾਂ ਨੂੰ ਜੇ ਠੀਕ ਹੈ ਮੈਂ ਉਹਨਾਂ ਨੂੰ ਰਸਤਾ ਜਿਹੜੇ ਆਫਿਸਰ ਮੇਰਾ ਦੱਸਦੇ ਨੇ ਕਿ ਉਹ ਉਹਨਾਂ ਨੂੰ ਆਪ ਨਹੀਂ ਇਨਸਾਫ ਦੇ ਸਕਦੇ ਉਹਨਾਂ ਨੂੰ ਇਹ ਪਤਾ ਵੀ ਇਹਨੂੰ ਥੋੜ੍ਹੇ ਚਿਰ ਲਈ ਜੇ ਚੁੱਪ ਕਰਾਉਣਾ ਤਾਂ ਕਿੱਦਾਂ ਕਰਵਾਉਣਾ ਵੀ ਇਹਦਾ ਧਿਆਨ ਅਸੀਂ ਡਿਵਰਟ ਕਰਨਾ ਇਹ ਉੱਧਰ ਨੂੰ ਹੋਜੂਗੀ ਇਹਨੂੰ ਆਪਦੀ ਸੇਵਾ ਬਹੁਤ ਪਿਆਰੀ ਇਹਨੂੰ ਸੇਵਾ ਸਭ ਤੋਂ ਪਹਿਲਾਂ ਆਪਦਾ ਮੈਟਰ ਵੀ ਬਾਅਦ ਵਿੱਚ ਆ ਇੱਕ ਮਾਂ ਤੜਫ ਰਹੀ ਸੀ ਕਿ ਮੇਰੀ ਬੱਚੀ ਜਿਹੜੀ ਆ ਇਹ ਉਹਦੇ ਫਾਦਰ ਨਹੀਂ ਇਹ ਅਸੀਂ ਅਡੋਪਟ ਕੀਤੀ ਆ ਲੀਗਲੀ ਵੀ ਅਡੋਪਟ ਨਹੀਂ ਸੀ ਜੋ ਆਫਿਸਰਾਂ ਨੂੰ ਸਭ ਕੁਝ ਪਤਾ ਆ ਧੱਕੇ ਦੇ ਨਾਲ ਉਹ ਬੱਚੀ ਜਿਹੜੀ ਆ ਪਿਓ ਨੂੰ ਮਹਿਲਾ ਮੰਡਲ ਦੇ ਵਿੱਚ ਉਹਨਾਂ ਦਾ ਚੱਲ ਰਿਹਾ ਆ ਉੱਥੇ ਦੇ ਜਿਹੜੀ ਉਹ ਮੈਡਮ ਆ ਉਹ ਧੱਕੇ ਨਾਲ ਪਿਓ ਨੂੰ ਬੱਚੀ ਦੇ ਦਿੰਦੀ ਜੋ ਕਿ ਰਾਈਟ ਨਹੀਂ ਆ ਉਹਨਾਂ ਕੋਲ ਕੋਰਟ ਤੋਂ ਬਿਨਾਂ ਉਹ ਬੱਚੀ ਨਹੀਂ ਲੈ 14 ਸਾਲ ਤੱਕ ਤਾਂ ਕੋਰਟ ਵੀ ਨਹੀਂ ਦਿੰਦਾ ਉਹ ਦੇਤੀ ਉਸ ਲੇਡੀ ਨੇ ਮੈਨੂੰ ਪਹਿਲਾਂ ਤਾਂ ਲੈਂਦੇ ਇੱਕ ਚੀਜ਼ ਕਹੀ ਕਿ ਉਹਨਾਂ ਨੂੰ ਲੱਗਾ ਮੈਂ ਕੋਈ ਉੱਥੇ ਦੀ ਹਾਂ ਜਿੱਦਾਂ ਸਾਰੇ ਜਣੇ ਬੁਲਾ ਰਹੇ ਪੁੱਛ ਰਹੇ ਆ ਉਹ ਸਵੇਰ ਦੀ ਮੈਨੂੰ ਕਿਤੇ ਫੋਲੋ ਕਰ ਰਹੀ ਸੀ ਵੀ ਇਹ ਕੌਣ ਨੇ ਇੱਦਾਂ ਸਬਦਾ ਕਰ ਰਹੇ ਨੇ ਅਤੇ ਮੈਨੂੰ ਲੈਂਦੇ ਇੱਕ ਗੱਲ ਕਹਿੰਦੇ ਕਿ ਤੁਸੀਂ ਇੱਥੇ ਕੋਈ ਕੀ ਹੈਗੇ ਹੋ ਵੀ ਪੁਲਿਸ 'ਚ ਹੋ ਮੈਂ ਕਿਹਾ ਨਹੀਂ ਜੀ ਮੈਂ ਤਾਂ ਸੋਸ਼ਲ ਵਰਕਰ ਹਾਂ ਮੈਨੂੰ ਕਹਿੰਦੇ ਅੱਛਾ ਤੁਸੀਂ ਕਿੰਨੇ ਪੈਸੇ ਲਓਗੇ ਜੇ ਮੇਰੇ ਨਾਲ ਕੁਛ ਚੱਲਣਾ ਪਿਆ ਤਾਂ ਮੈਂ ਕਿਹਾ ਕੀ ਮਤਲਬ ਇਸ ਗੱਲ ਦਾ ਕਹਿੰਦੇ ਜੀ ਜਿਹੜੇ ਕਿਸੇ ਵੀ ਮੈਂ ਸਮਾਜ ਸੇਵਕ ਨੂੰ ਜਿਨ੍ਹਾਂ ਨੂੰ ਵੀ ਮੈਂ ਹੁਣ ਤਾਂ ਕਿਹਾ ਤਾਂ ਅਗਲੇ ਪਹਿਲਾਂ ਪੈਸੇ ਮੰਗਦੇ ਨੇ ਵੀ ਅਸੀਂ ਜੇ ਨਾਲ ਚੱਲਾਂਗੇ ਸਾਡੀ ਦਿਹਾੜੀ ਮਿਲੇ ਅਤੇ ਮੈਨੂੰ ਉਹ ਚੀਜ਼ ਬੜੀ ਦਿਲ 'ਤੇ ਇੱਕ ਸੱਟ ਲੱਗੀ ਨਾ ਵੀ ਮੈਂ ਤਾਂ ਕਦੀ ਕਿਸੇ ਕੋਲ ਪਾਣੀ ਨਾ ਲੈ ਕੇ ਪੀਵਾਂ ਮੈਂ ਕਿਹਾ ਮੈਨੂੰ ਦੱਸੋ ਜੇ ਤਾਂ ਵਾਕਈ ਤੁਹਾਡੇ ਕੋਲ ਕੁਛ ਹੈ ਕੋਈ ਉੱਦਾਂ ਦੀ ਚੀਜ਼ ਹੈ ਨਾ ਵੀ ਹੋਵੇ ਪਰ ਪਤਾ ਚੱਲ ਜਾਂਦਾ ਇਹ ਬੰਦਾ ਸੱਚ ਬੋਲਦਾ ਕਿ ਝੂਠ ਬੋਲਦਾ ਜਦੋਂ ਉਹਨੇ ਮੈਨੂੰ ਕੁਛ ਵੀਡੀਓਜ਼ ਦਿਖਾਈਆਂ ਮੈਂ ਆਫਿਸਰਾਂ ਕੋਲ ਲੈ ਕੇ ਗਈ ਨਰ ਆਫਿਸਰਾਂ ਨੇ ਉਹਨੂੰ ਬਿਠਾ ਕੇ ਈਵਨ ਉਹ ਸਵੇਰ ਦੀ ਆਈ ਹੋਈ ਸੀ ਇੱਥੋਂ ਉਹਨੂੰ ਸਹੁਰਿਆਂ ਦੇ ਕੱਢ ਦਿੱਤਾ ਗਿਆ ਸੀ ਉਹ ਕਿਸੇ ਕੋਲ ਰਹਿ ਰਹੀ ਸੀ ਅੰਮ੍ਰਿਤਸਰ ਸਾਈਡ ਤੋਂ ਮਤਲਬ ਸਵੇਰ ਦੀ ਆਈ ਹੋਈ ਸੀ ਆਫਿਸਰਾਂ ਨੇ ਜਦੋਂ ਦੇਖਿਆ ਮੈਂ ਗਈ ਉਹਨਾਂ ਕੋਲ ਪਹੁੰਚੀ ਜਿਹਨੂੰ ਸਵੇਰ ਦਾ ਅੰਦਰ ਨਹੀਂ ਕੋਈ ਆਫਿਸਰ ਵਾੜ ਰਿਹਾ ਸੀ ਉਹ ਮੈਂ ਦੱਸਿਆ ਉਹਦੇ 'ਤੇ ਜ਼ਰੂਰ ਮੈਂ ਦੂਸਰਿਆਂ ਦੇ ਮੁੱਦਿਆਂ 'ਤੇ ਜ਼ਰੂਰ ਕੁਛ ਨਾ ਕੁਛ ਹੋਇਆ ਆ ਇਹ ਨਹੀਂ ਮੈਂ ਕਹਿ ਸਕਦੀ ਨਹੀਂ ਹੋਇਆ ਨਾ ਉਹਨੂੰ ਪਹਿਲਾਂ ਉਹਨਾਂ ਨੇ ਮੰਗਵਾ ਕੇ ਕੰਟੀਨ ਤੋਂ ਖਿਲਾਇਆ ਪਿਲਾਇਆ ਫਿਰ ਮੈਨੂੰ ਭੇਜਿਆ ਡਿਵੀਜ਼ਨ 7 'ਚ ਸੱਤ ਵਾਲਿਆਂ ਨੇ ਬੱਚੀ ਦਾ ਇੰਨੀ ਛੋਟੀ ਬੱਚੀ ਫਿਰ ਫਾਦਰ ਪਹਿਲਾਂ ਤਾਂ ਕਹਿਣਾ ਸੀ ਲੈ ਕੇ ਨਹੀਂ ਆਉਣੀ ਚਲੋ ਕਰਦੇ ਐਫਰਟ ਕੰਪਲੇਂਟ ਨੰਬਰ ਨਾ ਪਾ ਕੇ ਦੇਣ ਮੈਨੂੰ ਤਾਂ ਇਹਨਾਂ ਚੀਜ਼ਾਂ ਦੀ ਨੌਲੇਜ ਆ ਜੀ ਠੀਕ ਆ ਦੇਖ ਲਾਂਗੇ ਕਰ ਲਾਂਗੇ ਮੈਂ ਵੀ ਬੈਠੀ ਰਹੀ ਮੈਂ ਕਿਹਾ ਜੀ ਨਹੀਂ CP ਸਰ ਨੂੰ ਕਾਲ ਕੀਤੀ ਉਹਦਾ ਮੈਡੀਕਲ ਕਰਾਇਆ ਗਿਆ ਬੱਚੀ ਦਾ ਤੁਸੀਂ ਹੁਣ ਮੈਨੂੰ ਇੱਕ ਚੀਜ਼ ਦੱਸਿਓ ਇਨਫੈਕਸ਼ਨ ਪਾਈ ਗਈ ਉਸ ਬੱਚੀ ਨੂੰ ਠੀਕ ਆ ਜੀ ਇਹ ਨਿਊਜ਼ ਉਦੋਂ ਲੱਗੀ ਸੀਗੀ ਉਸ ਬੱਚੇ ਇਹ ਚੀਜ਼ ਪਾਈ ਗਈ ਜਿਹੜੇ ਉੱਥੇ ਆਫਿਸਰ ਬੈਠੇ ਨੇ ਆਫਿਸਰਾਂ ਨੇ ਕੀ ਕਾਨੂੰਨ ਦੀਆਂ ਐਡੜੀਆਂ ਕਿਤਾਬਾਂ ਰੱਖੀਆਂ ਹੁੰਦੀਆਂ ਉਹਨਾਂ ਨੇ ਇਹ ਇਕੱਲਾ ਐਡਵੋਕੇਟ ਨੂੰ ਨਹੀਂ ਉਹਨਾਂ ਨੂੰ ਵੀ ਪਤਾ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਰੇਪ ਇੱਕ ਤਰ੍ਹਾਂ ਦਾ ਨਹੀਂ ਹੁੰਦਾ ਸਾਡੇ ਪਾਰਟ ਪ੍ਰਾਈਵੇਟ ਪਾਰਟ 'ਤੇ ਤੁਸੀਂ ਕੀ ਸੋਚਦੇ ਆ ਕਿ ਸੈਕਸੁਅਲ ਹਰਾਸਮੈਂਟ ਸਿਰਫ ਇੱਕ ਤਰ੍ਹਾਂ ਦੀ ਹੀ ਆ ਸਾਡੇ ਪ੍ਰਾਈਵੇਟ ਪਾਰਟ ਨੂੰ ਟੱਚ ਕਰਨਾ ਉਹ ਵੀ ਹੋ ਸਕਦੀ ਆ ਤੁਸੀਂ ਬਿਲੀਵ ਨਹੀਂ ਕਰੋਗੇ ਕਿ ਉੱਥੇ ਵਰਡਿੰਗ ਕੀ ਸੀ ਅਫਸਰਾਂ ਦੀ ਪਹਿਲਾਂ ਤਾਂ ਇਹ ਕਿ ਇਹਦਾ ਮੈਡੀਕਲ ਕਰਾਇਆ ਵਾਪਸ ਪਿਓ ਨੂੰ ਦੇਣੀ ਮੈਂ ਕਿਹਾ ਤੁਸੀਂ ਦੇ ਕੇ ਦੇਖੋ ਫਿਰ ਹੋਸਪਿਟਲ 'ਚ ਉਹਨਾਂ ਨੂੰ ਰੱਖਿਆ
ਜਿਹੜੇ ASI ਸੀ ਉਹਨਾਂ ਦੀ ਉਸ ਰਾਤ ਉੱਥੇ ਬੜਾ ਗੁੰਡਾਗਰਦੀ ਮਚ ਗਈ ਡਿਵੀਜ਼ਨ ਸਿਵਲ ਹਸਪੀਟਲ 'ਚ। ਉਹਨਾਂ ਦੇ ਹੋਰ ਪਰਿਵਾਰਕ ਮੈਂਬਰ ਆ ਗਏ ਮੁੰਡੇ ਵੱਲੋਂ, ਉਹਨਾਂ ਨੇ ਆ ਕੇ ਬੜਾ ਕੁਛ, ਉੱਥੇ ਪੁਲਿਸ ਦੇਖ ਰਹੀ ਸਭ ਕੁਛ। ਉਹ ਪਤਾ ਕੀ ਕਹਿੰਦੇ ਸੀ, ਬੱਚੀ ਪੁਲਿਸ ਦੇ ਸਾਹਮਣੇ ਕਹਿ ਰਹੀ ਆ ਵੀ ਮੈਨੂੰ ਪਾਪਾ ਇੱਦਾਂ ਟੱਚ ਕਰਦੇ, ਮੇਰੇ ਪ੍ਰਾਈਵੇਟ ਪਾਰਟ 'ਤੇ ਹੱਥ ਲਗਾ ਕੇ, ਬੱਚੀ ਦੱਸ ਰਹੀ ਆ। ਜਦੋਂ ਉਹਦੇ ਆਇਆ ਕਿ ਇਨਫੈਕਸ਼ਨ ਹੋਈ, ਵਾਕਈ ਉਹਦੀ ਰਿਪੋਰਟ 'ਚ ਇਹ ਚੀਜ਼ ਆਈ ਆ, ਅਤੇ ਪੁਲਿਸ ਦੀ ਬਰਡਿੰਗ ਉਹਨਾਂ ਦੇ ਪਿਓ ਦੀ ਪੁੱਛਗਿੱਛ ਕਰਨ ਦੀ ਬਜਾਏ ਕਹਿੰਦੇ ਹਾਂ ਉਹਦੇ ਪਿਓ ਨੇ ਦੱਸਿਆ ਸੀ ਵੀ ਇਹਦੇ ਨਾ ਕੋਈ ਇਹਨੂੰ ਪ੍ਰੋਬਲਮ ਆ ਰਹੀ ਸੀ ਕਾਫੀ ਦਿਨਾਂ ਤੋਂ, ਅਤੇ ਮੈਂ ਕੋਈ ਮੈਡੀਸਨ ਲੈ ਕੇ ਅਤੇ ਉਹਦੇ ਲਗਾ ਰਿਹਾ ਸੀ ਉੱਥੇ। ਮੈਂ ਕਿਹਾ ਜੀ ਫਿਰ ਤੁਸੀਂ, ਮੈਂ ਕਾਨੂੰਨ ਦੇ ਤਰੀਕੇ ਨਾਲ ਚੱਲ ਪਈ ਕਿਉਂਕਿ 4 ਕੁ ਸਾਲਾਂ ਦਾ ਤਾਂ ਮੈਨੂੰ ਕਾਨੂੰਨ ਨੇ ਕਾਨੂੰਨ ਸਿਖਾ ਦਿੱਤਾ ਜੋ ਚੀਜ਼ਾਂ ਮੈਂ ਫੇਸ ਕੀਤੀਆਂ ਨਾ। ਮੈਂ ਕਿਹਾ ਜਨਾਬ ਜੀ ਜਿਹੜੇ ਹੋਸਪਿਟਲ ਲੈ ਕੇ ਗਿਆ ਬੱਚੀ ਨੂੰ ਉਹ ਮੈਡੀਕਲ ਰਿਪੋਰਟ ਨਾਲ ਲਾਈ ਜਾਏ, ਉਹਦੀ ਮੈਡੀਸਨ ਜੋ ਉਹਦਾ ਟ੍ਰੀਟਮੈਂਟ ਚੱਲਿਆ ਉਹ ਦੇਖੋ। ਅਫਸਰ ਮੇਰੇ ਸਵਾਲ ਦਾ ਜਵਾਬ ਕੀ ਦੇ ਰਿਹਾ ਆ, ਉਹਨਾਂ ਨੂੰ ਮਤਲਬ ਉਹਨੂੰ ਬਚਾਉਣ ਦੇ ਲਈ ਉਹਦੇ ਕੋਲ ਪੈਸਾ ਹੀ ਖਾਧਾ ਹੋਊ, ਹੋਰ ਉਹਦੇ ਭੂਆ ਦਾ ਪੁੱਤ ਮਾਸੀ ਦਾ ਪੁੱਤ ਤਾਂ ਸੀ ਨਹੀਂ। ਅੱਗੇ ਉਹ ਕਹਿ ਰਿਹਾ ਆ ਕਿ ਉਹ ਤਾਂ ਉਹਨੂੰ ਕੋਈ ਜਾਣਦੇ ਸੀ, ਫੋਨ 'ਤੇ ਹੀ ਉਹਨੇ ਪੁੱਛ ਲਿਆ ਕਿ ਅਫਸਰ ਨੂੰ ਪਤਾ ਸੀ ਮੈਂ ਉਹਨੂੰ ਆ ਕੁਐਸਚਨ ਕਰਨਾ। ਆਫਿਸਰ ਦੇਖੋ ਔਰ SHO ਚੁੱਪ ਨੇ। ਮੈਂ ਫਿਰ ਭੇਜਿਆ ਕਿ ਇਸ ਬੰਦੇ ਨੇ ਬੱਚੀ ਦਾ ਬਰਥ ਸਰਟੀਫਿਕੇਟ ਜਿਹੜਾ ਆ ਆਪਦੇ ਨਾਮ 'ਤੇ ਕਿੱਦਾਂ ਬਣਾ ਲਿਆ, ਜਦਕਿ ਕਿ ਇਹਦੀ ਬੇਟੀ ਨਹੀਂ ਆ। ਤੁਸੀਂ ਸੋਚ ਨਹੀਂ ਸਕਦੇ ਉਸ ਦਿਨ ਡਿਵੀਜ਼ਨ 'ਚ ਹੋਇਆ ਕੀ ਹੈ, ਅਸੀਂ ਕੀ ਫੇਸ ਕੀਤਾ, ਅਤੇ ਆਮ ਜਨਤਾ ਨਾਲ ਕੀ ਹੁੰਦਾ ਉਹ ਜੇ ਮੇਰੇ ਵਰਗੀ ਕੁੜੀ ਨੂੰ SHO ਉੱਥੇ ਬੈਠਿਆ ਇਹ ਦਫ਼ਤਰ ਜਿਹੜਾ ਆ, ਇੱਦਾਂ ਸੀ ਉਹਨਾਂ ਦੀ ਵਰਡਿੰਗ, ਇਹ ਦਫ਼ਤਰ ਜਿਹੜਾ ਆ ਇੱਦਾਂ ਦੇ ਲੋਕ ਜਿਹੜਾ ਆਪਦਾ ਬਣਾ ਕੇ ਬੈਠੇ, ਕੀ ਉਹ SHO ਦੇ ਰਜਿਸਟਰੀ ਕਰਾਈ ਉਸ ਆਫਿਸ 'ਤੇ? ਇਸ ਟਾਈਮ ਉਹਨਾਂ ਦੀ ਪੋਸਟਿੰਗ ਹੋ ਗਈ ਇੱਥੋਂ, ਕਿ ਉਸ ਸਮੇਂ CP ਸਰ ਦੀ ਨੌਲੇਜ 'ਚ ਲਿਆਂਦਾ ਸਾਰਾ ਮੈਟਰ, ਫਿਰ ਉਹਨਾਂ ਦੀ ਵਰਡਿੰਗ ਹੈ ਤੁਹਾਡੇ ਵਰਗੇ ਲੋਕਾਂ ਨਾਲ। ਜਦੋਂ ਮੈਂ ਉਹਨਾਂ ਨੂੰ ਥੋੜ੍ਹੀਆਂ ਚੀਜ਼ਾਂ ਦੱਸੀਆਂ, ਮੈਂ ਕਿਹਾ ਇੱਦਾਂ ਜਨਾਬ ਤੁਸੀਂ ਕਿੱਦਾਂ ਆ ਕਰ ਰਹੇ ਹੋ, ਕਹਿੰਦਾ ਤੁਹਾਡੇ ਵਰਗੇ ਲੋਕਾਂ ਕਰਕੇ ਮੇਰੇ ਸਟੰਟ ਪੈ ਗਿਆ। ਮੈਂ CP ਸਰ ਕੋਲ ਗਈ, ਮੈਂ ਕਿਹਾ ਜਨਾਬ ਜੀ ਆਪਦੇ ਅਫਸਰ ਨੂੰ ਕੋਈ ਪ੍ਰੀਮਚੋਰ ਰਿਟਾਇਰਮੈਂਟ ਲੈ ਕੇ ਘਰ ਬੈਠ ਜੇ, ਜੇ ਉਹਨਾਂ ਕੋਲ ਡਿਊਟੀ ਨਹੀਂ ਦੇ ਹੁੰਦੀ ਤਾਂ ਤੁਸੀਂ ਵੀ ਆਪਦੇ ਅਫਸਰ ਉਹ ਲਾਓ ਜਿਹੜੇ ਵਾਕਈ ਡਿਊਟੀ ਦੇ ਸਕਣ, ਕਿ ਪਬਲਿਕ ਦੀਆਂ ਟੈਨਸ਼ਨਾਂ ਕਰਕੇ ਕਹਿੰਦੇ ਮੇਰੇ ਸਟੰਟ ਪੈ ਗਿਆ। ਉਹ ਤਾਂ ਫਿਜ਼ੀਕਲੀ ਫਿੱਟ ਹੀ ਨਹੀਂ ਆ, ਉਹ ਤਾਂ ਇਸ ਅਹੁਦੇ ਤੇ ਬੈਠਣ ਦੇ ਯੋਗ ਹੀ ਨਹੀਂ ਹੈਗੇ ਜਿੱਥੇ ਤੁਸੀਂ ਉਹਨਾਂ ਨੂੰ ਬਿਠਾ ਦਿੱਤਾ ਆ। ਤੁਹਾਨੂੰ ਨਹੀਂ ਲੱਗਦਾ ਕਿ ਜਿਵੇਂ ਤੁਸੀਂ ਬੇਪਾਕ ਹੋ ਕੇ ਇੱਕ ਸੋਸ਼ਲ ਵਰਕਰ, ਇੱਕ ਕੁੜੀ ਹੋ, ਤੇ ਜਾ ਕੇ ਤੁਸੀਂ ਇੱਕਦਮ ਫੇਸ ਟੂ ਫੇਸ ਗੱਲ ਕਰਦੇ ਹੋ, ਜਸਟਿਸ ਦਵਾਉਂਦੇ ਹੋ, ਹੁਣ ਤਾਂ ਉਸ ਕੁੜੀ ਦਾ ਕੁਛ ਨਹੀਂ ਹੋ ਸਕਦਾ? ਜਿੱਦਾਂ ਉਹਦਾ ਰੇਪ ਹੋਇਆ, ਡੈਥ ਹੋ ਗਈ ਆ, ਤੇ ਅਸੀਂ ਉਹਨੂੰ ਵਾਪਸ ਨਹੀਂ ਲਿਆ ਸਕਦੇ, ਉਹਦੀ ਫੈਮਿਲੀ ਨੂੰ ਵਾਪਸ ਨਹੀਂ ਦੇ ਸਕਦੇ ਇੱਕ ਮਨੀਸ਼ਾ ਨੂੰ। ਪਰ ਅਸੀਂ ਦੇਖ ਰਹੇ ਹਾਂ ਕਿ ਜਿਵੇਂ ਮਨੀਸ਼ਾ ਦਾ ਰੇਪ ਹੁੰਦਾ, ਥੋੜੇ ਦਿਨਾਂ ਬਾਅਦ ਬਲਰਾਮਪੁਰ ਦੇ ਵਿੱਚ ਮਾਧਵੀ ਦੇ ਨਾਲ ਹੋ ਜਾਂਦਾ, ਉਹਨੂੰ ਵੀ ਜਸਟਿਸ ਨਹੀਂ ਮਿਲਦਾ। ਫਿਰ ਥੋੜੇ ਦਿਨਾਂ ਬਾਅਦ ਇੱਕ ਨਿਊਜ਼ ਆਉਂਦੀ ਹੈ ਕਿ ਹਾਥਰਸ ਦੇ ਵਿੱਚ ਹੀ 6 ਸਾਲ ਦੀ ਕੁੜੀ ਦਾ ਰੇਪ ਹੋ ਜਾਂਦਾ, ਤੇ ਕੀ ਅੱਜ ਇੱਕ ਸੋਸ਼ਲ ਵਰਕਰ, ਮੇਰਾ ਸਵਾਲ ਤੁਹਾਨੂੰ ਇਹ ਹੈ ਕਿ ਜਿਹੜਾ ਸੋਸ਼ਲ ਵਰਕਰ ਆ, ਕਿ ਸੋਸ਼ਲ ਵਰਕਰ ਦੀ ਵੀ ਕੋਈ ਜਾਤ ਹੁੰਦੀ ਹੈ? ਕਿ ਸੋਸ਼ਲ ਵਰਕਰ ਵੀ ਜਾਤ ਪਾਤ ਦੇਖ ਕੇ ਫਿਰ ਜਾ ਕੇ ਉਹਨੂੰ ਜਸਟਿਸ ਦਵਾਉਂਦਾ, ਜਾਂ ਸੋਸ਼ਲ ਵਰਕਰ ਇੱਕ ਆਮ ਲੋਕਾਂ ਦੇ ਲਈ ਆਮ ਤਰੀਕੇ ਦੇ ਨਾਲ ਜਾ ਕੇ ਹੀ ਉਹਨੂੰ ਜਸਟਿਸ ਦਵਾਉਂਦਾ? ਦੇਖੋ ਜੀ, ਮੈਂ ਸੋਸ਼ਲ ਵਰਕਰ ਹਾਂ, ਮੈਂ ਇਨਸਾਨ ਹਾਂ, ਮੇਰੇ 'ਚ ਇਨਸਾਨੀਅਤ ਆ, ਮੈਂ ਬਾਕੀਆਂ ਨੂੰ ਨਹੀਂ ਇਹ ਚੀਜ਼ ਕਹਿ ਸਕਦੀ ਕਿਉਂਕਿ 5 ਫਿੰਗਰਸ ਇਕਲ ਨਹੀਂ ਆ, 5 ਉਂਗਲੀਆਂ ਬਰਾਬਰ ਨਹੀਂ ਆ, ਨਾ ਸਾਰੇ ਅਫਸਰ ਇੱਕ ਜੇ ਹੁੰਦੇ, ਨਾ ਸਾਰੇ ਲੀਡਰ ਵੀ ਇੱਕ ਜੇ ਆਪਾਂ ਜੇ ਕਹੀਏ, ਅਤੇ ਮੈਂ ਕਿਸੇ ਅੱਜ ਕਹਿ ਦਾਂ ਵੀ ਨਹੀਂ ਜੀ ਸੋਸ਼ਲ ਵਰਕਰ ਜਿਹੜੇ ਉਹ ਇਨਸਾਨੀਅਤ ਲੈ ਕੇ, ਹੋ ਸਕਦਾ ਕਈ ਸੋਸ਼ਲ ਵਰਕਰਾਂ 'ਚ ਇਨਸਾਨੀਅਤ, ਮੈਨੂੰ ਨਹੀਂ ਪਤਾ ਉਹਨਾਂ ਉਹ ਕਿਸ ਚੀਜ਼ ਨਾਲ ਚੱਲਦੇ ਨੇ, ਉਹ ਜਾਤ ਪਾਤ ਨੂੰ ਅੱਗੇ ਲੈ ਕੇ ਚੱਲਦੇ ਨੇ ਜਾਂ ਨਹੀਂ। ਮੇਰੇ ਵਿੱਚ ਇੱਦਾਂ ਦੀ ਚੀਜ਼ ਤੁਸੀਂ ਵੀ ਦੇਖਦੇ ਹੋਵੋਗੇ, ਜਾਂ ਜਿਹੜੇ ਵੀ ਪਰਿਵਾਰਾਂ ਨਾਲ ਅੱਜ ਤੱਕ ਮੈਂ ਚਾਹੁੰਦੀ ਹਾਂ ਕਰਦੀ ਹਾਂ, ਜ਼ਿਆਦਾਤਰ ਤਾਂ ਉਹ ਵਿਚਾਰੇ ਹੁੰਦੇ ਹੀ ਦਿਹਾੜੀਦਾਰ ਨੇ, ਕੁਛ ਪ੍ਰਵਾਸੀ ਨੇ, ਬਿਲਕੁਲ ਨਹੀਂ। ਦੇਖੋ ਸੋਸ਼ਲ ਵਰਕਰ ਜਦੋਂ ਅਸੀਂ ਕਰਨੀ ਸੇਵਾ ਲੱਗ ਪਏ ਹਾਂ, ਅਤੇ ਸਾਡਾ ਧਰਮ ਇਨਸਾਨੀਅਤ ਆ, ਉਸ ਤੋਂ ਇਲਾਵਾ ਮੈਨੂੰ ਨਹੀਂ ਲੱਗਦਾ ਕਿ ਕੁਛ ਹੋਰ ਹੋ ਸਕਦਾ ਹੈ। ਮੇਰੇ ਨਾਲੋਂ ਤੁਸੀਂ ਜ਼ਿਆਦਾ ਇਸ ਚੀਜ਼ ਨੂੰ ਬਾਬਾ ਮਤਲਬ ਜਾਣਦੇ ਹੋ ਕਿ ਤੁਸੀਂ ਲੋਕਾਂ 'ਚ ਜ਼ਿਆਦਾ ਵਿਚਰਦੇ ਹੋ, NGOs ਨੂੰ ਬਹੁਤ ਜ਼ਿਆਦਾ ਮਿਲਦੇ ਹੋ, ਕਿ ਆਪਾਂ ਆਲੇ ਦੁਆਲੇ ਦੇਖਦੇ ਹਾਂ ਕਿ ਸਾਡੀਆਂ ਕੁੜੀਆਂ ਨੂੰ ਬਚਾਉਣ ਵਾਲੀਆਂ ਬਹੁਤ ਜ਼ਿਆਦੀਆਂ NGOs ਨੇ, ਬਹੁਤ ਸਾਰੀਆਂ ਸਮਾਜ ਸੇਵੀਆਂ ਇਹੋ ਜਿਹੀਆਂ ਨੇ ਜਿਹੜੀਆਂ ਕੁੜੀਆਂ ਦੇ ਰਾਈਟਸ ਦੇ ਲਈ ਬੋਲਦੀਆਂ ਨੇ। ਪਰ ਅੱਜ ਉਹ ਮੈਨੂੰ ਵੀ ਪਤਾ, ਤੁਹਾਨੂੰ ਵੀ ਪਤਾ ਕਿ ਇੱਕ ਵੀ ਸਟੇਟਮੈਂਟ ਉਹਨਾਂ ਦੀ ਨਹੀਂ ਹੈ, ਜਿੰਨੇ ਵੀ ਜਲੰਧਰ ਦੀ ਜੇ ਆਪਾਂ ਇਕੱਲੇ ਦੀ ਗੱਲ ਕਰੀਏ, ਪੂਰੇ ਪੰਜਾਬ ਦੀ ਜਾਂ ਭਾਰਤ ਦੀ ਨਾ ਕਰੀਏ, ਕਿ ਜਲੰਧਰ ਦੇ ਵਿੱਚ ਇੰਨੇ ਪ੍ਰੋਟੈਸਟ ਹੋਏ ਨੇ, ਅੱਜ ਕਿੱਥੇ ਨੇ ਉਹ ਸਮਾਜ ਸੇਵੀ ਜਿਹੜੇ ਕੁੜੀਆਂ ਦੀ ਰਾਈਟ ਦੀ ਗੱਲ ਕਰਦੇ ਨੇ, ਜਿਹੜੇ ਕਹਿੰਦੇ ਨੇ ਜੀ ਜਿੱਥੇ ਕੁੜੀ ਦਾ ਰੇਪ ਹੁੰਦਾ ਸੀ ਉੱਥੇ ਜਾਂਦੇ ਹਾਂ, ਜਿੱਥੇ ਕੁੜੀ ਦੇ ਨਾਲ ਧੱਕਾ ਹੁੰਦਾ ਸੀ ਉੱਥੇ ਜਾਂਦੇ, ਅੱਜ ਉਹ ਲੋਕ ਕਿੱਥੇ ਨੇ? ਮੈਂ ਤਾਂ ਤੁਹਾਨੂੰ ਪੁੱਛਿਆ ਸੀ ਕਿ ਇੱਕ ਸੋਸ਼ਲ ਵਰਕਰ ਦੀ ਵੀ ਕੋਈ ਕਲਾਸ ਹੁੰਦੀ ਆ, ਕੋਈ ਸੋਸ਼ਲ ਵਰਕਰ ਦੀ ਵੀ ਕੋਈ ਜਾਤ ਹੁੰਦੀ? ਫਿਰ ਤਾਂ ਉਹਨਾਂ ਦੇ ਨਾਮ ਨਾਲ ਸਾਨੂੰ ਸੋਸ਼ਲ ਵਰਕਰ ਜੋੜਨਾ ਹੀ ਨਹੀਂ ਚਾਹੀਦਾ,
ਬਾਈਕਾਟ ਕਰਨਾ ਚਾਹੀਦਾ ਉਹਨਾਂ ਲੋਕਾਂ ਤੋਂ। ਮੈਂ ਤਾਂ ਅੱਜ ਆਪ ਦੀ ਵੀ ਫੇਸਬੁੱਕ ਤੇ ਇੱਕ ਚੀਜ਼ ਪਾਣ ਲੱਗੀ ਆ ਵੀ ਜਿਹੜੇ ਵੀ ਬੰਦੇ ਰੇਪ ਸਿਰਫ ਇੱਕ ਤਰ੍ਹਾਂ ਇਹ ਨਹੀਂ ਆ ਕਿ ਗੈਂਗ ਰੇਪ ਹੋ ਗਿਆ ਉਹ ਕੁੜੀ ਦੀ ਡੈਥ ਹੋ ਗਈ ਤੇ ਅਸੀਂ ਉਹਨੂੰ, ਜੇ ਕੋਈ ਹਸਬੈਂਡ ਵੀ, ਜੇ ਕੋਈ ਕਿਸੇ ਦਾ ਪਤੀ ਆਪਦੀ ਘਰਵਾਲੀ ਦੇ ਨਾਲ ਉਹਦੀ ਇਜਾਜ਼ਤ ਤੋਂ ਬਿਨਾਂ ਉਹਦੇ ਨਾਲ ਰੋਜ਼ ਰੋਜ਼ ਜ਼ੋਰ ਜ਼ਬਰਦਸਤੀ ਕਰਦਾ ਤੇ ਰੇਪ ਉਹ ਵੀ ਆ, ਰੇਪ ਉਹਨੂੰ ਵੀ ਕਿਹਾ ਜਾਂਦਾ। ਇਹ ਬੀਜੇਪੀ ਵਾਲਿਆਂ ਨੂੰ ਕਿਉਂ ਨਹੀਂ ਸਮਝ ਆਉਂਦਾ? ਇਹ ਬੜਾ ਇੱਕ ਅਹਿਮ ਸਵਾਲ ਆ ਬੀਜੇਪੀ ਵਾਲਿਆਂ ਦੀ ਸਟੇਟਮੈਂਟ ਆਉਂਦੀ ਇਹ ਚੀਜ਼ ਦੀ ਕਿ ਉਹ ਬਾਜਰੇ ਦੇ ਖੇਤਾਂ 'ਚ ਕੁੜੀਆਂ ਕਿਉਂ ਗਈਆਂ, ਕੀ ਪਤਾ ਕੁੜੀ ਨੇ ਫੋਨ ਕਰਕੇ ਬੁਲਾਇਆ ਹੋਵੇ। ਇੱਕ ਜਗ੍ਹਾ 'ਤੇ ਅਸੀਂ ਮੰਨ ਵੀ ਲੈਂਦੇ ਹਾਂ ਕਿ ਠੀਕ ਹੈ ਉਹਦਾ ਜੇ ਬੁਆਏਫ੍ਰੈਂਡ ਵੀ ਹੋਏਗਾ ਤੇ ਉਹਦੇ 'ਚ ਕੋਈ ਵੱਡੀ ਗੱਲ ਨਹੀਂ ਹੈ, ਪਿਆਰ ਕਰਨ ਦਾ ਸਾਰਿਆਂ ਨੂੰ ਅਧਿਕਾਰ ਆ, ਤੇ ਜੇ ਉਹਨੇ ਬੁਲਾ ਵੀ ਲਿਆ ਪਰ ਜ਼ੋਰ ਜ਼ਬਰਦਸਤੀ ਕਿੰਨਾ ਕੁ ਜਸਟਿਸ ਆ? ਤੇ ਇੱਕ ਉਹ ਨਾਲ ਜੇ ਤੁਸੀਂ ਰੇਪ ਕਰਦੇ ਹੋ, ਦੁਸ਼ਕਰਮ ਕਰਦੇ ਹੋ, ਤੁਹਾਨੂੰ ਮਾਰਨ ਦਾ ਕਿੰਨਾ ਕੁ ਜਸਟਿਸ ਆ? ਮੈਂ ਉਹ ਵੀਡੀਓ ਡਾਊਨਲੋਡ ਕਰ ਲਈ ਆ, ਠੀਕ ਹੈ ਜੀ। ਉਸ ਪਰਿਵਾਰ ਨੂੰ ਇਨਸਾਫ, ਜਦੋਂ ਵੀ ਜੋ ਵੀ ਉਹ ਚੱਲ ਰਿਹਾ ਆ ਹੋ ਰਿਹਾ, ਉਹ ਪਰਿਵਾਰ ਕਦੀ ਸਾਈਲੈਂਟ ਹੋ ਜਾਵੇ ਜਾਂ ਕਿ ਇਹ ਸਾਨੂੰ ਨਹੀਂ ਪਤਾ, ਕਿਉਂਕਿ ਕਈ ਵਾਰੀ ਡਰ ਹੀ ਇੰਨਾ ਜ਼ਿਆਦਾ ਹੋ ਜਾਂਦਾ ਕਿ ਅਸੀਂ ਆਪਣੀ ਪੀੜ੍ਹੀ ਨੂੰ ਅੱਗੇ ਬਚਾਉਣ ਰੱਖਣ ਦੇ ਲਈ ਪਰਿਵਾਰ ਚੁੱਪ ਵੀ ਹੋ ਜਾਂਦੇ ਨੇ। ਇਹਦੇ ਵਿੱਚ ਕੋਈ ਸ਼ੱਕ ਨਹੀਂ ਆ, ਆਪਾਂ ਨਹੀਂ ਕਹੀਏ ਵੀ, ਕਈ ਵਾਰੀ ਸਾਨੂੰ ਮੈਨੂੰ ਆਫਿਸਰ ਵੀ ਕਹਿ ਦਿੰਦੇ ਆ ਵੀ ਤੁਸੀਂ ਇਹਨਾਂ ਨਾਲ ਕਿਸੇ ਨਾਲ, ਮੈਂ ਜਦੋਂ ਚੱਲਦੀ ਹਾਂ ਵੀ ਜੇ ਕੱਲ੍ਹ ਨੂੰ ਇਹਨਾਂ ਨੇ ਤਾਂ ਚੁੱਪ ਕਰਕੇ ਬੈਠ ਜਾਣਾ ਪੈਸੇ ਲੈ ਕੇ। ਮੈਂ ਇਹ ਚੀਜ਼ ਸੋਚ ਕੇ ਕਿ ਨਹੀਂ ਜੇ ਉਹ ਕੋਈ ਸਾਈਲੈਂਟ ਹੋ ਕੇ ਬੈਠ ਗਏ ਤਾਂ ਮੈਂ ਦੂਸਰਿਆਂ ਨਾਲ ਨਹੀਂ ਚੱਲਣਾ, ਨਾ ਮੈਂ ਚੱਲਾਂਗੀ। ਉਹ ਜੇ ਸਾਈਲੈਂਟ ਹੋਏ ਉਹਨਾਂ ਦੀ ਕੋਈ ਬਹੁਤ ਵੱਡੀ ਮਜਬੂਰੀ ਹੋ ਸਕਦੀ ਆ, ਕਿਉਂਕਿ ਮੈਂ ਖੁਦ ਨੇ ਉਹ ਚੀਜ਼ਾਂ ਫੇਸ ਕੀਤੀਆਂ ਜੀ। ਗੱਲ ਕਹਿਣ ਲੱਗੀ ਸੀ ਮਿੰਟੀ, ਤੁਹਾਡੇ ਤੁਸੀਂ ਪਿੰਡੇ ਆਪ ਹੰਡਾਈਆਂ ਨੇ, ਤੁਹਾਡੇ ਨਾਲ ਹਜੇ ਤੱਕ ਵੀ ਜਸਟਿਸ ਤੁਹਾਨੂੰ ਨਹੀਂ ਮਿਲਿਆ, ਈਵਨ ਕਿ ਤੁਸੀਂ ਬੀਤੇ ਦਿਨਾਂ ਦੇ ਵਿੱਚ ਇੱਕ ਐਪਲੀਕੇਸ਼ਨ ਵੀ ਲਿਖ ਦਿੱਤੀ ਸੀ ਕਿ ਮੈਨੂੰ ਮੌਤ ਹੀ ਚਾਹੀਦੀ ਹੈ, ਵੀ ਮੈਂ ਮੌਤ ਕਰ ਲਵਾਂ ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਇੱਥੇ ਜਸਟਿਸ ਜਿਹੜਾ ਮੈਨੂੰ ਮਿਲੂਗਾ। ਪਰ ਦੂਸਰੇ ਪਾਸੇ ਕਿਉਂਕਿ ਤੁਹਾਡੇ ਨਾਲ ਵੀ ਇਹ ਚੀਜ਼ ਹੋਈ ਹੈ, ਤੁਹਾਡੇ ਨਾਲ ਵੀ ਉਹਨਾਂ ਲੋਕਾਂ ਨੇ ਕੀਤੀ ਹੈ, ਉਹਦੇ ਨਾਲ ਹੀ ਮੈਂ ਗੱਲ ਜੋੜਨਾ ਚਾਹੁੰਦੀ ਹਾਂ ਕਿ ਇੱਕ ਸੋਸ਼ਲ ਮੀਡੀਆ 'ਤੇ ਬਹੁਤ ਚੀਜ਼ਾਂ ਵਾਇਰਲ ਹੋ ਰਹੀਆਂ ਨੇ ਕਿ ਬੱਚੇ ਨੇ ਸਿਰਫ ਪੈਸੇ ਦੇ ਮਾਰਿਓ ਦੀ ਫੈਮਿਲੀ ਜਿਹੜੀ ਉਹ ਆਹ ਗੱਲਾਂ ਕਹਿ ਰਹੀ ਆ ਸਿਰਫ ਪੈਸਿਆਂ ਦੇ ਲਈ। ਚੰਦ ਪੈਸਿਆਂ ਦੇ ਤੁਹਾਨੂੰ ਲੱਗਦਾ ਕਿ ਕੋਈ ਆਪਣੀ ਧੀ ਦੀ ਇੱਜ਼ਤ ਨੂੰ ਦਾਅ 'ਤੇ ਲਗਾ ਦੂਗਾ? ਤੁਹਾਡੀ ਮੀਡੀਆ ਦੇ ਹੀ ਬਦੌਲਤ ਅੱਜ ਮੈਂ ਜ਼ਿੰਦਾ ਹਾਂ, ਠੀਕ ਹੈ ਜੀ। ਹਾਂ, ਮੈਂ ਇੱਕ ਲਿਖਤੀ ਦੇ ਵਿੱਚ ਆਗਿਆ ਮੰਗੀ ਸੀ, ਪਰਮਿਸ਼ਨ ਮੰਗੀ ਸੀ। ਮੈਨੂੰ ਪਤਾ ਆ ਜੇ ਮੈਂ ਵੈਸੇ ਮਰ ਗਈ, ਮੈਂ ਬਚ ਗਈ ਤਾਂ 300 ਲੋਨ ਲਾ ਕੇ ਇਹਨਾਂ ਨੇ ਮੈਨੂੰ ਜੇਲ੍ਹ ਸੁੱਟ ਦੇਣਾ, ਠੀਕ ਹੈ ਜੀ। ਇਹਨਾਂ ਨੇ ਆਪਦਾ ਬਚਾਅ ਦੇਖਣਾ ਜੀ, ਇਹ ਤਾਂ ਕਿਸੇ ਨੂੰ ਵੀ ਨਹੀਂ ਪਤਾ ਵੀ ਅਸੀਂ ਕਿੰਨਾ ਲੰਬਾ ਸਮਾਂ, ਮੈਨੂੰ ਇੱਥੇ ਬੈਠੇ ਵੀ ਕੁਛ ਹੋ ਸਕਦਾ, ਤੁਹਾਨੂੰ ਵੀ ਹੋ ਸਕਦਾ, ਕਿਸੇ ਨੂੰ ਵੀ, ਇਹ ਤਾਂ ਉੱਪਰ ਵਾਲੇ ਨੂੰ ਪਤਾ। ਬਈ ਉਹ ਮੇਰੇ ਇੱਕ ਡਿਸੀਜ਼ਨ ਨੇ ਜਿਹੜੇ ਮੈਨੂੰ ਮੇਰੇ ਕੋਈ ਪਰਸਨਲ ਉਹਨਾਂ ਨਾਲ ਕੋਈ ਰਿਲੇਸ਼ਨ ਨਹੀਂ ਆ, ਮੇਰੇ ਕੋਈ ਫੈਮਿਲੀ ਮੈਂਬਰ ਨਹੀਂ, ਮੇਰੇ ਫਰੈਂਡ ਸਰਕਲ 'ਚੋਂ ਨਹੀਂ ਆ, ਹੋਰ ਲੋਕ ਜਿਹੜੇ ਸੋਸ਼ਲ ਮੀਡੀਆ ਕਰਕੇ ਹੀ ਜਾਣਦੇ ਨੇ ਉਹ ਵੀ ਡਿਸਟਰਬ ਹੋ ਗਏ। ਮੈਨੂੰ ਇੱਥੋਂ ਤੱਕ ਉਹਨਾਂ ਨੇ ਕਹਿ ਦਿੱਤਾ ਗਿਆ ਕਿ ਬਹੁਤ ਸਾਰੇ ਜਲੰਧਰ ਦੇ ਵੀ ਸੀ, ਹੋਰ ਵੀ ਡਿਸਟ੍ਰਿਕਟ ਸਟੇਟਾਂ ਦੇ ਵੀ ਸੀ, ਜਿਹੜੇ ਮੈਨੂੰ ਕਹਿੰਦੇ ਸੀ ਸਾਨੂੰ ਦੱਸ ਅਸੀਂ ਤੇਰੇ ਨਾਲ ਕਿੱਥੇ ਚੱਲੀਏ, ਪਰ ਤੁਸੀਂ ਇਹ ਚੀਜ਼ ਨਹੀਂ ਕਰਨੀ ਕਿਉਂਕਿ ਅਸੀਂ ਤੁਹਾਡੀ ਐਗਜ਼ਾਮਪਲ, ਮਤਲਬ 10-500 ਬੰਦਾ ਵੀ ਬੈਠਾ ਹੋਵੇ ਉਹ 'ਚ ਵੀ ਕਈ ਵਾਰੀ ਲੋਕ ਇਹ ਦਿੰਦੇ ਵੀ ਉਹ ਕੁੜੀ ਦਾ ਹੌਂਸਲਾ ਦੇਖੋ, ਉਸ ਕੁੜੀ ਜੇ ਉਹ ਕੁੜੀ ਲੜਾਈ ਲੜ ਸਕਦੀ ਆ ਤਾਂ ਅਸੀਂ ਬੰਦੇ ਕਿਉਂ ਨਹੀਂ ਕਿਤੇ ਕੁਛ ਜਿੱਤ ਹਾਸਲ ਕਰ ਸਕਦੇ? ਉਹ ਦੇਖੋ ਉਹਦੇ ਪਿੱਛੇ ਬੈਕ 'ਤੇ ਕੋਈ ਸਪੋਰਟ ਨਹੀਂ, ਉਹ ਇਕੱਲੀ ਚੱਲੀ ਰਹਿੰਦੀ ਹੈ ਨਾ। ਹੁਣ ਜਿਹੜੀਆਂ ਚੀਜ਼ਾਂ ਮੈਂ ਖੁਦ ਹੰਡਾਈਆਂ ਨੇ, ਮੈਨੂੰ ਪਤਾ ਮੈਨੂੰ ਕਿੰਨਾ ਕੁ ਥਰੈਟ ਕੀਤਾ ਜਾਂਦਾ ਸੀ, ਮੈਂ ਉਹ ਚੀਜ਼ ਸਮਝ ਸਕਦੀ ਹਾਂ ਇਸ ਟਾਈਮ ਉਹ ਪਰਿਵਾਰ 'ਤੇ ਕੀ ਬੀਤਦੀ ਹੋਊਗੀ ਜਦੋਂ ਭਾਜਪਾ ਦੇ ਉਸ ਟਾਈਮ ਮੌਜੂਦਾ ਵਿਜੇ ਸਾਂਪਲਾ, ਜੋ ਔਨ ਰਿਕਾਰਡ ਆ, ਮੈਂ ਵਰਬਲੀ ਨਹੀਂ ਬੋਲ ਰਹੀ ਕਿ ਉਹਨੇ ਭਾਜਪਾ ਸਰਕਾਰ ਤੋਂ ਜਿਹੜੀ ਉਹਨੂੰ ਪਾਵਰ ਮਿਲੀ ਸੀ, ਉਸ ਪਾਵਰ ਨਾਲ ਮੈਨੂੰ ਪੁਲਿਸ ਵੱਲੋਂ ਅਗਵਾ ਕਰਕੇ ਰੱਖਿਆ ਗਿਆ ਸੀ ਨਾਰੀ ਨਿਕੇਤਨ। ਨਾਰੀ ਨਿਕੇਤਨ ਇੱਕ ਕੀ ਆ, ਜਿੱਥੇ ਬੱਚੀਆਂ ਨੂੰ ਕਹਿੰਦੇ ਆ ਸੰਭਾਲ ਕੇ ਰੱਖਿਆ ਜਾਂਦਾ, ਉੱਥੇ ਮੈਨੂੰ ਟੋਰਚਰ ਕੀਤਾ ਗਿਆ। ਉਹ ਚੀਜ਼ਾਂ ਮੈਨੂੰ ਪਤਾ ਜਾਂ ਮੇਰੇ ਰੱਬ ਨੂੰ ਪਤਾ ਜਾਂ ਉਹ ਅਫਸਰਾਂ ਨੂੰ ਪਤਾ ਜਾਂ ਜਿਹੜਾ ਕਰਵਾ ਰਿਹਾ ਸੀ ਉਹਨੂੰ ਪਤਾ। ਵਿਜੇ ਸਾਂਪਲਾ ਭਾਜਪਾ ਦਾ ਉਸ ਟਾਈਮ 'ਤੇ ਸਟੇਟ ਪ੍ਰੈਜ਼ੀਡੈਂਟ ਸੀ, ਪੰਜਾਬ ਪ੍ਰਧਾਨ, ਨਾਲ ਮੈਂਬਰ ਪਾਰਲੀਮੈਂਟ, ਆਪਦੀ ਪਾਵਰ ਦੇ ਸੱਤਾ ਦੇ ਨਸ਼ੇ ਦੇ ਵਿੱਚ ਉਹਨੇ ਕੀ ਕੀਤਾ ਉਹ ਚੀਜ਼ਾਂ। ਫਿਰ ਉਹ ਤਾਂ ਜੋ ਮੈਨੂੰ ਪਹਿਲੇ ਦਿਨ ਕੀਤਾ ਹੀ ਆ, ਪੁਲਿਸ ਵੱਲੋਂ ਥਰੈਟ ਕੀਤਾ ਜਾਂਦਾ ਸੀ ਕਿ ਕੀ ਹੋਇਆ ਅੱਗੇ ਕੀ ਤੇ ਨਾ ਹੋਊਗਾ, ਅਤੇ ਬਾਕੀ ਉਹ ਚੀਜ਼ਾਂ ਮੇਰੇ ਨਾਲ ਹੁੰਦੀਆਂ ਰਹੀਆਂ। ਮੇਰੇ 'ਤੇ 57 ਹੁੰਦੀ ਕੀ ਆ, ਤੁਹਾਨੂੰ ਵੀ ਇਹ ਚੀਜ਼ ਆ ਕਿ ਲੋਕਾਂ ਨੂੰ ਇੱਕ ਚੁੱਪ ਕਰਾਉਣ ਦੇ ਲਈ 57 ਲਾ ਦਿੰਦੇ ਆ। ਔਫਿਸਰਾਂ ਦਾ ਇੱਕ ਵੀ ਆਨਸਰ ਰਾਈਟ ਨਹੀਂ ਹੋਇਆ ਕ੍ਰੋਸ ਕਰਨ ਲੱਗੇ, ਦੂਸਰੀ ਇੱਕ ਵਾਰੀ ਲਗਾਈ, ਦੂਸਰੀ ਵਾਰੀ ਲਗਾਈ, ਜੇਲ੍ਹ ਪਹੁੰਚਦਾ। ਹੁਣ ਉਹੀ ਔਫਿਸਰ ਸੀਨੀਅਰ ਅਫਸਰ ਮੇਰੇ ਤਾਂ ਹੀ ਮੈਸੇਜ ਲਾਉਂਦੇ ਆ ਕਿ ਬੈਠ ਕੇ ਉਹਨਾਂ ਨਾਲ ਗੱਲ ਮੁਕਾ ਲਾਂ। ਮੈਂ ਕਿਹਾ ਸਵਾਲ ਨਹੀਂ ਪੈਦਾ ਹੋ ਸਕਦਾ, ਮੇਰੀ ਜ਼ਿੰਦਗੀ ਲੱਗ ਜੂ ਸਾਰੀ, ਪਰ ਇਸ ਚੀਜ਼ 'ਤੇ ਹੀ ਮੈਂ ਲਗਾਵਾਂਗੀ।
ਇਹ ਅਫਸਰਾਂ ਨੂੰ 57 ਇੱਥੇ ਨਹੀਂ ਖਤਮ ਹੁੰਦੀ। ਮੈਂ ਤੁਹਾਨੂੰ ਨਹੀਂ ਲੱਗਦਾ ਕਿ ਜਦੋਂ ਇਦਾਂ ਦੇ ਕੇਸਿਸ ਹੁੰਦੇ ਨੇ ਅਕਸਰ ਮਾਵਾਂ ਚੁੱਪ ਕਰਾ ਦਿੰਦੀਆਂ ਨੇ, ਭੈਣਾਂ ਚੁੱਪ ਕਰਾ ਦਿੰਦੀਆਂ ਨੇ, ਭਰਾ ਚੁੱਪ ਕਰਾ ਦਿੰਦੇ ਵੀ ਚੱਲ ਛੱਡ ਤੂੰ ਪਿੰਡੇ ਹੰਡਾਈ ਆ, ਜੋ ਹੋ ਗਿਆ ਉਹਨੂੰ ਮਿੱਟੀ ਪਾ, ਆਪਣੀ ਜ਼ਿੰਦਗੀ ਦੀ ਨਵੀਂ ਜਰਨੀ ਜਿਹੜੀ ਉਹ ਸਟਾਰਟ ਕਰ। ਬਹੁਤ ਸਾਰੀਆਂ ਕੁੜੀਆਂ ਨੇ ਇਹੋ ਜਿਹੀਆਂ ਜਿਨ੍ਹਾਂ ਦੇ ਨਾਲ ਘਰਾਂ ਦੇ ਵਿੱਚ ਵੀ ਰੇਪ ਹੁੰਦੇ ਨੇ, ਘਰਾਂ 'ਚ ਵੀ ਹਰਾਸ਼ਮੈਂਟ ਹੁੰਦੀ ਹੈ, ਮੈਂਟਲੀ ਟੋਰਚਰ ਕੀਤਾ ਜਾਂਦਾ, ਪਰ ਫਿਰ ਵੀ ਉਹਨਾਂ ਦੀਆਂ ਮਦਰਸ ਵੱਲੋਂ ਉਹਨਾਂ ਨੂੰ ਨਹੀਂ ਬੋਲਣ ਦਿੱਤਾ ਜਾਂਦਾ। ਕਦੇ ਤੁਹਾਨੂੰ ਨਹੀਂ ਸੀ ਤੁਹਾਡੇ ਘਰਦਿਆਂ ਨੇ ਕਿਹਾ ਵੀ ਤੂੰ ਚੁੱਪ ਕਰਕੇ ਮਿੰਟੀ ਬਹਿ ਜਾ, ਕੋਈ ਲੋੜ ਨਹੀਂ ਤੈਨੂੰ ਹੁਣ ਕਰਨ ਦੀ, ਜੋ ਹੋ ਗਿਆ ਠੀਕ ਆ, ਕਿਉਂਕਿ ਅਸੀਂ ਜਸਟਿਸ ਦੀ ਗੱਲ ਕਰ ਰਹੇ ਹਾਂ। ਦੇਖੋ ਮੇਰੀ ਮਾਂ ਨੇ ਮੈਨੂੰ ਇਸ ਚੀਜ਼ 'ਤੇ ਕਦੀ ਵੀ ਨਹੀਂ ਬੋਲਿਆ ਸੀ। ਮੇਰੀ ਜਿਹੜੀ ਕਾਲ ਹਿਸਟਰੀ ਆ ਉਹ ਪੁਲਿਸ ਕੋਲ ਹੁੰਦੀ ਆ, ਮੈਂ ਖੁਦ ਵੀ ਕਹਿੰਦੀ ਉਦੋਂ ਦੀ ਤਾਂ ਜੋ ਹੈਗੀ ਸੋ ਹੈਗੀ ਹੈ ਨਾ। ਅਤੇ ਇੱਕ ਚੀਜ਼ ਸ਼ਾਇਦ ਆਮ ਜਨਤਾ ਨੂੰ ਨਹੀਂ ਪਤਾ, ਅਫਸਰ ਵੀ ਬਹੁਤ ਸਾਰੇ ਅਫਸਰ ਵੀ ਇਹ ਗੱਲ ਕਹਿ ਕੇ ਚੁੱਪ ਕਰਾ ਦਿੰਦੇ, 1 ਸਾਲ ਤੱਕ ਦੀ ਜਿਹੜੀ ਆ ਉਹ ਹੀ ਕਾਲ ਹਿਸਟਰੀ ਨਿਕਲਦੀ ਆ ਨਾ। ਇਹ ਅੱਜ ਮੈਂ ਮੀਡੀਆ ਦੇ ਮਾਧਿਅਮ ਦੌਰਾਨ ਇਹ ਚੀਜ਼ ਦੱਸਣੀ ਚਾਹੁੰਦੀ ਹਾਂ, ਜਿਹੜੀ ਕਾਲ ਡਿਟੇਲ ਆ ਜਦੋਂ ਤੋਂ ਸਿਮ ਸਾਡੀ ਇਸ਼ੂ ਹੁੰਦੀ ਆ, ਮੰਨ ਲਓ ਪਹਿਲਾਂ ਕਿਸੇ ਹੋਰ ਨੂੰ ਇਸ਼ੂ ਹੋਈ ਜਾਂ ਕੋਈ, ਉਹਦੀ A to Z ਸਾਰੀ ਦੀ ਸਾਰੀ ਉਹਨਾਂ ਨੂੰ ਆਪਣੇ ਸਿਸਟਮ 'ਚ ਰੱਖਣੀ ਪੈਂਦੀ ਆ। ਕਿਸੇ ਵੀ ਕੰਪਨੀ 'ਤੇ ਕਦੀ ਇੱਦਾਂ ਨਹੀਂ ਹੋ ਸਕਦਾ ਕਿ ਕਾਲ ਹਿਸਟਰੀ 1 ਸਾਲ ਦੀ ਨਿਕਲੂਗੀ, ਉਹ ਨਿਕਲਦੀ ਆ। ਇਹ ਅਫਸਰ ਚੁੱਪ ਕਰਾ ਦਿੰਦੇ ਬੰਦੇ ਨੂੰ ਇਹ ਗੱਲ ਕਹਿ ਕੇ ਕਿ ਇਹ ਤੋਂ ਲੰਬੇ ਸਮੇਂ ਦੀ ਨਹੀਂ ਨਿਕਲ ਸਕਦੀ ਨਾ, ਆਮ ਜਨਤਾ ਵੀ ਚੁੱਪ ਹੋ ਜਾਂਦੀ, ਹੁਣ ਸਾਡੇ ਕੋਲ ਕੋਈ ਸਬੂਤ ਨਹੀਂ ਆ। ਮੇਰੀ ਮਾਂ ਮੈਨੂੰ ਸਵੇਰੇ ਸ਼ਾਮ ਦੁਪਹਿਰੇ ਹਰ ਟਾਈਮ ਕਾਲ ਕਰਦੀ ਰਹੀ ਆ। ਮੇਰੀ ਮਾਂ ਨੇ ਕਦੀ ਨਹੀਂ ਮੈਨੂੰ ਬੋਲਿਆ ਸੀ ਕਿ ਉਹ ਤਾਂ ਇੱਥੇ ਤੱਕ, ਹਾਂ ਡਰਦੇ ਸੀ ਵੀ ਤੈਨੂੰ ਇਹਨਾਂ ਨੇ ਮਾਰ ਦੇਣਾ, ਇਸ ਚੀਜ਼ ਦਾ ਉਹਨਾਂ ਨੂੰ ਡਰ ਸੀ। ਲੀਵਰ ਦੇ ਪੇਸ਼ੈਂਟ ਸੀ, ਉਹਨਾਂ ਦੀ ਡੈਥ ਹੋ ਗਈ। ਮੇਰੀ ਹੀ ਵੱਡੀ ਭੈਣ ਨੇ ਮੈਨੂੰ ਇਸ ਮੈਟਰ 'ਤੇ ਬੋਲਿਆ ਸੀ। ਮੇਰੀ ਮੰਮਾ ਦਾ ਜਦੋਂ ਟ੍ਰੀਟਮੈਂਟ ਚੱਲ ਰਿਹਾ ਸੀ, ਦੱਸ ਦਿੱਤਾ ਸੀ ਡਾਕਟਰਾਂ ਨੇ ਕਿ 6 ਮਹੀਨੇ ਤੋਂ ਵੱਧ ਸਮਾਂ ਨਹੀਂ ਆ ਜੇ ਇਹਨਾਂ ਦਾ ਲੀਵਰ ਟ੍ਰਾਂਸਪਲਾਂਟ ਨਾ ਕਰਾਇਆ। ਮੈਨੂੰ ਉਹ ਦਿਨ ਯਾਦ ਨਹੀਂ ਭੁੱਲੂਗਾ, ਮੈਨੂੰ ਯਾਦ ਰਹੂਗਾ ਜਦੋਂ ਮੈਨੂੰ ਇਹ ਗੱਲ ਕਹੀ ਗਈ ਸੀ ਕਿ ਇਹ ਮੈਟਰ ਚੁੱਪ ਕਰਕੇ ਵੀ ਬੈਠ ਕੇ ਵੀ ਇਸ ਮੈਟਰ 'ਤੇ ਕੁਛ ਹੋ ਸਕਦਾ ਸੀ। ਮੈਨੂੰ ਉਮੀਦ ਨਹੀਂ ਸੀ ਵੀ ਮੈਨੂੰ ਕਦੀ ਇਹ ਚੀਜ਼ ਬੋਲੀ ਜਾਊਗੀ ਨਾ। ਉਸ ਟਾਈਮ 'ਤੇ ਮੇਰੇ ਕੋਲ ਜਵਾਬ ਸੀ ਕਿ ਮੈਂ ਤਾਂ ਉਹਨਾਂ 'ਤੇ ਕਦੀ ਕੋਈ ਕੰਪਲੇਂਟ ਨਹੀਂ ਕੀਤੀ, ਜੋ ਚੀਜ਼ ਮੈਂ ਫੇਸ ਕੀਤੀ ਉਹ ਤੁਸੀਂ ਨਹੀਂ ਕੀਤੀ। ਤੁਹਾਡਾ ਨਾਮ ਨਿਊਜ਼ ਪੇਪਰ 'ਚ ਲੱਗਾ, ਮੇਰੀ ਛੋਟੀ ਸਿਸਟਰ ਦਾ ਇੱਕ ਮੈਟਰ ਸੀ ਜੋ ਸਭ ਕੁਝ ਪਤਾ ਸੀ, ਪੁਲਿਸ ਨੂੰ ਵੀ ਪਤਾ ਸੀ, ਉਹਨਾਂ ਨੂੰ ਵੀ ਪਤਾ ਸੀ, ਨਿਊਜ਼ ਲੱਗਦੀਆਂ, ਖਬਰਾਂ ਵੀ ਉੱਤੇ ਲੱਗੀਆਂ ਨੇ। ਮੈਂ ਆਪਦੀ ਭੈਣ ਦਾ ਵੀ ਮੈਟਰ ਆਪਣੇ ਸਿਰ 'ਤੇ ਲੈ ਕੇ ਚੱਲੀ ਨਹੀਂ, ਮੈਂ ਬਦਨਾਮ ਹੋਈ, ਮੇਰੇ 'ਤੇ ਪ੍ਰੋਟੈਸਟ ਕੀਤੇ ਗਏ। ਜਿਹੜੀ ਚੀਜ਼ ਅੱਜ ਤੁਸੀਂ ਕਹਿ ਰਹੇ ਹੋ, ਉਸ ਟਾਈਮ 'ਤੇ ਮੇਰੇ 'ਤੇ ਪ੍ਰੋਟੈਸਟ ਬਲੈਕਮੇਲਰ ਕਹਿ ਕੇ ਕੀਤੇ ਜਾਂਦੇ ਸੀ। ਇਹ ਕਿਹਾ ਜਾਂਦਾ ਜੋ ਚੀਜ਼ ਹੁਣ ਕਹਿ ਰਹੇ ਪੈਸੇ ਲਈ ਪਰਿਵਾਰ ਕਰ ਰਿਹਾ, ਮੇਰੇ 'ਤੇ ਵੀ ਇਹ ਚੀਜ਼ਾਂ ਕੀਤੀਆਂ ਗਈਆਂ। ਰਿਟਰਨ 'ਚ ਕੰਪਲੇਂਟ ਸੀ ਜੋ ਪੁਲਿਸ ਨੇ, ਪੁਲਿਸ ਇਨਵੋਲਵ ਆ ਜਿੱਥੋਂ, ਜੋ ਪਰੂਫ ਆ ਕਿ ਪੁਲਿਸ ਸਿਰਫ ਮੈਨੂੰ ਚੁੱਪ ਕਰਾਉਣ ਦੇ ਲਈ ਉਹਨਾਂ ਕੋਲ ਕੰਪਲੇਂਟ ਲੈਂਦੀ ਸੀ, ਨਾ ਮੈਨੂੰ ਬੁਲਾਉਂਦੀ ਸੀ ਸਟੇਟਮੈਂਟ ਲਈ, ਨਾ ਉਹਨਾਂ ਨੂੰ ਬੁਲਾਉਂਦੀ, ਇੱਦਾਂ ਹੀ ਫਾਈਲ ਕਰਦੀ ਰਹੀ। ਮੇਰੀ ਕਿਸਮਤ ਚੰਗੀ, ਮੈਨੂੰ ਉਹ ਨੰਬਰ ਮਿਲ ਗਏ, ਮੈਂ RTI ਫਾਈਲ ਲੈ ਲਈ। ਮੇਰਾ ਕੰਮ ਆ ਹੁਣ ਅੱਗੇ ਮੈਂ ਫਿਰ ਕੰਪਲੇਂਟ ਉਹ 'ਤੇ ਕੀਤੀ ਹੋਈ ਆ ਵੀ ਇਹਨਾਂ ਦੀ ਸਟੇਟਮੈਂਟ ਲਈ ਜਾਏ, ਨਹੀਂ ਕੁਛ ਹੁੰਦਾ ਤਾਂ 182 ਲਗਾਈ ਜਾਏ। ਜਿਹੜੀ ਚੀਜ਼ ਆਈ ਹੈ ਕਿ ਪਰਿਵਾਰ ਵੱਲੋਂ, ਬਾਕੀ ਪਰਿਵਾਰ ਜਿਹੜਾ ਆ, ਇੱਕ ਤਾਂ ਇਹ ਹੋਇਆ ਸੀ ਸਾਡੇ ਪਰਿਵਾਰ ਦੇ ਵਿੱਚ ਵਿਦਆਊਟ ਰਿਕਾਰਡ ਪੁਲਿਸ ਜਾਂਦੀ ਰਹੀ, ਠੀਕ ਆ ਜੀ। ਹੁਣ ਅਫਸਰਾਂ ਵੱਲੋਂ ਚਾਹੇ ਕਹਿ ਕੇ ਕੰਪਲੇਂਟ ਫਾਈਲ ਕਰ ਦਿੱਤੀਆਂ ਗਈਆਂ ਸੀ ਵੀ ਕਾਨੂੰਨ ਮੁਤਾਬਕ ਇਹਨਾਂ ਦੀ ਕਾਲ ਡਿਟੇਲ ਨਹੀਂ ਕਢਾਈ ਜਾ ਸਕਦੀ, ਕਿਉਂਕਿ ਉਸ ਸਮੇਂ ਇੰਨਾ ਸਮਾਂ ਨਹੀਂ ਹੁੰਦਾ ਬੰਦਾ ਉਹਨਾਂ ਦੀ ਫੋਟੋ ਕਲਿੱਕ ਕਰ ਲਏ। ਜਿੱਦਾਂ ਉੱਥੇ ਪੁਲਿਸ ਜਾਂਦੀ ਸੀ, ਸਭ ਨੂੰ ਕਹਿਣਾ ਕਰਨਾ, ਉੱਥੇ ਇਕੱਲੇ ਇਕੱਲੇ ਬੰਦੇ ਕੋਲ ਜਾਣਾ ਜਾਂ ਭਾਜਪਾ ਵਾਲਿਆਂ ਨੇ ਦੇਖਣਾ ਨਾ ਵੀ ਕਿਹੜਾ ਜਾਂਦਾ, ਇਹਦੀ ਮਦਰ ਕੋਲ ਕਿੱਦਾਂ ਭੇਜੀਏ, ਨਿਊਜ਼ ਪੇਪਰ ਦੇ ਕੇ ਭੇਜੀਏ, ਬਹੁਤ ਕੁਛ ਉਹਨਾਂ ਨੂੰ ਮਤਲਬ ਕਿਹਾ ਜਾਂਦਾ ਸੀ। ਪਰ ਮੇਰੀ ਮਾਂ ਨੇ ਕਦੀ ਨਹੀਂ ਮੈਨੂੰ ਬੋਲਿਆ ਸੀ। ਉਹ ਡਰਦੇ ਵੀ ਹੋਣਗੇ, ਮੇਰਾ ਭਰਾ ਵੀ ਹੋ ਸੀ, ਜਦੋਂ ਪੁਲਿਸ ਉੱਥੇ ਜਾਣੀ ਉਹਨਾਂ ਨੂੰ ਹਰਾਸ ਕਰਨਾ, ਅਤੇ ਬੰਦੇ ਨੂੰ ਡਰ ਵੀ ਲੱਗਦਾ, ਕੱਲ੍ਹ ਨੂੰ ਪੁਲਿਸ ਜਾਂਦੇ ਹੀ ਉਹਦਾ ਨੰਬਰ ਟਰੇਸ ਹੀ ਕਰਦੇ, ਹੋਰ ਉਹਨਾਂ ਨੂੰ ਕਿੱਦਾਂ ਪਤਾ ਸੀ ਵੀ ਇਹ ਬੰਦਾ ਇਸ ਟਾਈਮ ਸ਼ਹਿਰ 'ਚ ਘੁੰਮ ਰਿਹਾ। ਉਸੇ ਟਾਈਮ ਮੈਨੂੰ ਕਾਲ ਆ ਜਾਂਦੀ ਆ ਕਿ ਬ੍ਰਦਰ ਨੂੰ ਰੋਕ ਲਿਆ, ਭਰਾ ਨੂੰ ਪੁਲਿਸ ਨੇ ਸ਼ਹਿਰ ਦੇ ਵਿੱਚ ਰੋਕ ਲਿਆ, ਉਹਨੂੰ ਕਹਿੰਦੇ ਕਿ ਕੁੜੀ ਦੇ ਖਿਲਾਫ ਕੁਛ ਲਿਖ ਕੇ ਦੇ ਦਿਓ, ਮੇਰੇ ਖਿਲਾਫ ਕੁਛ ਲਿਖ ਕੇ ਦੇ ਦਿਓ ਅਤੇ ਫਿਰ ਅਸੀਂ ਨਹੀਂ ਆਵਾਂਗੇ। ਪਰ ਉਹਨਾਂ ਵੱਲੋਂ ਕਦੀ ਕਿਸੇ ਵੱਲੋਂ ਕੁਛ ਉਸ ਟਾਈਮ 'ਤੇ ਕੁਛ ਨਹੀਂ ਲਿਖ ਕੇ ਦਿੱਤਾ ਗਿਆ, ਕੁਛ ਇੱਦਾਂ ਦਾ ਨਹੀਂ, ਕਿਉਂਕਿ ਜੇ ਮੈਂ ਕੋਈ ਗਲਤ ਕੀਤਾ ਹੋਊ ਤਾਂ ਲਿਖ ਕੇ ਦੇਣਗੇ ਨਾ। ਕੰਪਲੇਂਟਡ ਮੈਂ ਹਾਂ, ਕੰਪਲੇਂਟ ਮੈਂ ਕਰ ਰਹੀ ਹਾਂ, ਔਨ ਰਿਕਾਰਡ ਆ ਸਾਰੀਆਂ ਚੀਜ਼ਾਂ ਪੁਲਿਸ ਕੋਲ ਕਿ ਮੇਰੇ ਨਾਲ ਹੋਇਆ ਕੀ ਆ, ਕੀਤਾ ਕੀ ਆ। ਫਿਰ ਵੀ ਪੁਲਿਸ ਮੇਰੇ ਪਰਿਵਾਰ ਨੂੰ ਤੰਗ ਕਰ ਰਹੀ ਆ, ਨਾ ਕਿ ਮਿਨਿਸਟਰ ਦੇ ਪਰਿਵਾਰ ਨੂੰ। ਬੜਾ ਅਹਿਮ ਸਵਾਲ ਇਹ ਵੀ ਆ ਜਾਂਦਾ ਕਿ ਹਰ ਇੱਕ ਕੁੜੀ ਦੇ ਵਿੱਚ ਐਡਾ ਹੌਂਸਲਾ ਨਹੀਂ ਹੁੰਦਾ, ਇੰਨੀ ਗਟਸ ਨਹੀਂ ਹੁੰਦੀ ਕਿ ਉਹ ਆਪਣੇ ਮੂੰਹੋਂ ਬਿਆਨ ਕਰੇ ਕਿ ਮੇਰੇ ਨਾਲ ਇੰਨਾ ਕੁਛ ਹੋਇਆ।
पर मैं उदा जस्टिस भावे सारी उम्र लग जाए तो मैं लऊंगी। दूजे पासे जे असीं गल करिए कि हाथरस दे विच जो होया सब नूं पता कि सरकारां किवें की रोल निभा रही ने ते सरकार कह की रही है। दूसरे पासे मैं पूछना चाहनी कि अक्सर जदों भी कोई गल हुंदी है कुड़ियां ते क्यों मार दित्ती जांदी, हमेशा ही क्यों कह दिता जांदा कि कुड़ी गलत होगी भी भाई साडा मुंडा सही होएगा जां साडा जिन्ने भी जो कीता उह सही आ, सिर्फ कुड़ी गलत है, लक्षण नहीं सही होणगे जां इन्हें कुछ भी किसी भी तरीके दे नाल कुड़ी ते ही मड़न की कोशिश जिहड़ी क्यों कीती जांदी। जिहड़े लोग ये कहिंदे ने कि कुड़ी गलत होगी वह जन्म किहों लैंदे आ, एक औरत तों। जे आपां जाति आपां जिहड़े असीं औरत जाति कुड़ियां होण चाहे औरत जात विच आनी आ, जे असीं है ही गलत आ, जे असीं हैगे ही गलत आ तां उह जन्म क्यों लै रहे ने, वह क्यों मतलब वह यही बाइकाट कर देन भी असी तो औरत जात के नाल ब्याह भी नहीं करवाना, असी तो भाई जोगी मंगू ही रहना, वो ये चीज़ क्यों नहीं करते। जे आप दे धीआं नूं कहिंदे ने कि ये गलत ने ये बुला रही कि तुहाडा पुत सही सी जिहड़ा उत्थे चला गया, वो मुंडे सही ने वो उत्थे किद्दां जांदे ने, तुहाडी शिक्षा दित्ती कित्थे गई। जे एक धी गलत आ उन्हों गलत कहता जाता है, उन्हों स्टेटमेंट तो बाद मार दिता जाता है, उदी मौत नहीं हुई उदा कतल किया जाता है, उन्हां चीज़ां नू दबाण दे लई पता हुंदा है मेरे नाल जे मैं नहीं चुप हुंदी की नहीं मेरे नाल होया, मैं एक जींदी जागदी मिसाल हाँ। मेरा बाबा नानक जो मेरे नाल उस दिन होया, उस दिन किन्ने क लोगों ने 70-80 जाणियां ने मैनू घेरिया सी, उस समय मैं किदा मैनू ये कहा जाता सी उस टाइम पर कि इनू घसीट के ही लै आओ, इनू घसीट के ही लै आओ, कि मैं चक भी नहीं उन्होंने को हो रही सी, मैनू तो उपर वाले मेरी सेवा ने बचाया जी। हुण असी कहने जिहड़ियां चीज़ां आ गई भी औरतों ते हर गल उठती है, औरतें ही हर चीज़ कर दी, जो एक डिलीवरी होंगी आ हॉस्पिटल जाने गायनी डॉक्टर होंगी आ, वह एक औरत नहीं आ, औरतों हर चीज़ का सानू कहते तो राइट दिता जाता है, इन्हों हक दिता जाता, जे सानू हक मिलते हैं तो साड़िया ही शिकायतों पर एज पर लॉ कानून के मुताबिक जो होना चाहिए वह क्यों नहीं होंगे कभी समय में। बेटी बचाओ तो रेप कराओ तो मरवाओ, यह आ बीजेपी का असल दे विच नारा। वो कहिंदे आ ना कुछ चीज़ा कोड वर्ड हुंदे ने, यह उन्होंने वो आपनली नहीं कहिंदे पर यह ने कि शर्म वाली गल आ। मेरे टाइम जदों मेरे ते एस आई टी हुंदी सी संगठन हुंदा सी, मैं समझ सकती हाँ कि उन्होंने दिनों च दूसरे लोग की कर सकते हैं, मेरे ना होया मैं वह हंडाया, 200 बंदा आंदा सी आके की करता सी पर टेस्ट करते ब्लैकमेलर कहते भी इनू असी चुप किदा कराइए, न्यूज़ पेपर च एक एक बंद दियाँ दो फेसबुक 5-5 हज़ार उत्ते फ्रेंड्स शेयर करनी आ मेरिया आप दोनों चो जे फोन उन्होंने को विजय सांपला के परिवार को उन्होंने वो वीडियो क्ढ़नी उन्होंने अपडेट कोई मेरी वीडियो उदा द नहीं सी, मेरे परिवार ना मस्ती आ मैं इतने रही मैं जितने मर्जी मेरे फ्रेंड सर्कल ना आ वो सारा कुछ अपडेट किया जाता सी ना। अज मैं देख रही हाँ इस टाइम पर एक भी बीजेपी के ना तो विजय सांपला का कित दलित समाज की धी आ, असी कह रहे हैं कि ठाकर परिवार अत्याचार कर रहा, इत्थे दे लोग हाशी तलंगराल होनी उन्हूं कहिंदे गुरु आ, ये दलित समाज दा साडा इहदे करके ही अज साडा समाज जिहड़ा हैगा आ। मैं फेसबुक वाकई मैं बहुत दिनों की चुप सी, अजकल मैं थोड़ा चुप रह के फिर उस तो बाद दे विच नहीं तो मैं बड़ा बेबाक होकर शुरू स्टार्टिंग च ही बोलदी हाँ, मैं देखती रहनी हाँ भी कितने कोई की कर रहा, मैं रोज़ चैक करती उन्होंने पहला नहीं मैं करती सी पर इस चीज़ पर जरूर की कि ये लोग कितने सुते ने, कि इन्हों का जमीर नहीं जागया, क्योंकि उन्होंने भाजपा सरकार ते उंगली उठ रही है, उन्होंने कितने एक बयान नहीं आया कि उस बच्ची दे नाल उस परिवार नाल गलत हो रहा है, जा वो साडे वर्गे लोग नहीं उत्थे जा सकते कि इन्हां लोकां नूं कितने मनाही है जान तो। एक पासे बीजेपी वाले कहिंदे लंबिता दा बयान आउंदा है कि इहनूं जात पात नाल ना जोड़िया जाए, एक औरत जिहड़ी जिहड़ी आ उहनूं प्लीज जात पात नाल ना जोड़िया जाए क्योंकि उह सांझी है, पर दूसरे पासे नाल ही असीं इह चीज़ खुद देख रहे हो कि जो सुशांत की मौत होंगी है उसके लिए एक सीबीआई जांच वक्री बिठाई जाती, एक वक्री सिट तैयार की जाती, जंतर मंत्र दे विच एक वक्रा प्रोटेस्ट चल रहा कि उन्होंने इंसाफ दवाना चाहिए इंसाफ दवाना चाहिए, वो ट्वीट करते हैं
मोदी साहब ट्वीट करते हैं, दूजे पासे जदों कंगना का घर तोड़िया जाता उदों ट्वीट होंदी है, तो जो एक क्रिकेटर की उंगल टुटती है उदों ट्वीट होंदी है। हुण की कारण सीगे जे एक पासे बीजेपी कह रही है लंबिता कि इहदे ते जात पात का जिहड़ा ओह शिकंजा तुसीं ना खेडो, फिर असीं इहनूं किवें जस्टिफाई करते हैं भी मोदी साहब को एक ट्वीट नहीं होया, तो जे ट्वीट जोगी जी ने किया तो उन्होंने भी ये किया कि असीं उहनूं तां रातों रात जला दिता कि हिंसा जिहड़ी ओह ना फैल जाए, हुण भी तो फैल ही रही है, इन्हें किवें जस्टिफाई कर। हिंसा ना फैलन की गल नहीं है, गल उस चीज़ नूं समझो, हिंसा फैलन की नहीं आई सी, वह सी कि जे वह बच्ची जे उस बच्ची का वह संस्कार ना करते, रातों रात ये चीज़ा ना करते तो वह पोस्टमार्टम रिपोर्ट च आ जाता, वह परिवार ज कोई एडवोकेट ज उन्हां नाल कोई होर जथेबंदियां कोई चलदियाँ कोई सोशल वर्कर होंगे ज कोई भी बंदा होंदा जिहड़ा उन्हां दे नाल चलदा भी असीं इत्थे नहीं करवाना चाहुंदे असीं किते होर पोस्टमार्टम करवाना चाहुंदे आ, ते उह सारा कुछ जिहड़े इन्हां दे काले चिट्ठे जो ये कारनामे करदे ने उह सारा कुछ फ्रंट ते आ जाणा सीगा। हिंसा दा तां इक इन्हां ने उह अपने आप नूं बचाण दे लई बचारापन दिखाण दे लई कि सरकारां इन्नियां फेलियर ने, सरकारां दीआं एजेंसियां कित्थे बैठियां ने, सरकारां जिहड़ियां ने इस टाइम ते उत्थे पुलिस पार्टियां लगा दित्तियां, कंगना नूं सिक्योरिटी देती दित्ती सी ना, तुसीं वी देखदे हो वह बीच से जा रही आ, वह कदी किते वह पिक्चर्स वायरल हो रही सी ना, उहदे लई सारे जाने इहदा इदां जे वह चीज़ां कंगना दे लई कर सकते सी कि इस परिवार नूं सेफ करन लई नहीं कर सकते सी कि सरकारां फेल ने जिहड़ियां कहिंदियां कि एक बच्ची दे नाल रेप होया जां जिहड़े मान लो उहनां दे मुताबक नहीं भी होया, जे इस चीज़ नाल नहीं होया सी ते तो एक मतलब कि छोटी जी चीज़ सी वो एक बेचारा जिहड़ा परिवार आ वो दिहाड़ीदार होगा, मैनूं तो लगता नहीं भी वो बेचारे उन्हां को इदां दा सोशल मीडिया का भी साधन नहीं है भी जिहड़ियां उन्हां दी अंदरों वीडियो वायरल होण ना, परिवार करते हैं जो किसी ना कुछ हुंदा वो अंदर बैठा, मैं खुद करती हुंनी सी, मैं सी पी ऑफिस जानी जो मेरा धक्का हुंदा सी मैं उत्थे लाइव हो जानी सी और देखते सी तुसीं सब, वो परिवार नूं इन्नी नॉलेज ही है नहीं भी इदां भी कुछ हो सकता। बड़ी मुश्किल दे नाल बाहर आया। हाँ ये चीज हो सकती है, मैं खुद हंडाइया ने मैं एक गल मन सकती हाँ, उन्होंने तो बच्ची दुनिया तो चली गई, उन्होंने बच्ची नूं मार दिता गया, उन्होंने धी नूं उन्होंने आवाज़ दवाने के लिए ये चीज़ा कर सकते ने, मेरे नाल खुद ना हुई मेरे तो जबरदस्ती सिग्नेचर लेंदे होंदे सी, मैनू टॉर्चर करते होंदे सी, मेरिया मैडिकल रिपोर्ट च पाया गया जदों मैनू जे मैनू जेल भेजा सी 1751 च ते मेरी मैडिकल रिपोर्ट देखियो की आ मेरे नाल उस रात पुलिस ने की किया। मेरा आखिरी सवाल यह है मेरा कि बहुत सारिया लेडीज ने जिहड़ियां प्रोटेस्ट कर रही ने कि इन्हां ठाकुरू जिहड़े मुंडे ने इन्हां नूं बचाया जा सके क्योंकि कुड़ी दे नाल रेप नहीं होया, इन्हां ने उन्हां नूं कुछ नहीं किया, दूजे पासे सरकार मुआवजे की गल कर रही है, दूजे पासे सरकार 144 लगाती है, दूजे पासे सरकार उत्थे छौणी बना दिंदी है, फिर सरकार किवें कहिंदी कि उहदा रेप नहीं होया, जे नहीं होया तो सरकार ने सारियां चीज़ां क्यों कीतियां। मेरा सवाल यह आ कि जनानी जनानी की वैरन इन्हू किवें जस्टिफाई करते हो क्योंकि लेडीज़ जड़ियाँ ने वो प्रोटेस्ट कर रही ने कि इन्हों मुंडियां इंसाफ मिलना चाहिए, कुड़ी गलत सीगी, इन्हू किवें करते हो क्योंकि आप कह दें ना जनानी जनानी की वैरन, इन्हू किवें जस्टिफाई करते हो, थोड़े नाल भी होया। देखो जनानी जनानी की वैरन ठीक है जी, हुण जिन्हां लगता कि उस परिवार तो सानू कुछ नहीं मिल सकता ठीक है, वह परिवार सानू की दूगा, जिन्हां ने बोलना जिन्हां ने करना वो चीज़ा तो वह परिवार वो परिवार जड़े ने उन्हां नूं पता आ कि उन्हां परिवारां नूं यह चीज़ पता आ, असी जे बोलांगे जिहड़ियां लेडीज़ बोल रही हैं जिहड़े परिवारां वालों वो बोल रही हैं उधरों उन्हां नूं ठाकुर परिवार तो कुछ ना कुछ तो मिलेगा ठीक है जी, वो बोल रही हैं जां सरकार वालों भी तुसीं इन्हां बच्चे दे हक च बोलो, जे उन्होंने इदां दा कुछ नहीं किया सी जे इदां दा कुछ नहीं होया सी ते उस बच्ची नूं रातों रात हिंसा तुसी जिहड़ी गल कही हुण छौणी च तब्दील कर दिता गया कि जदों वह बच्ची हॉस्पिटल च सी मीडिया नूं क्यों नहीं दस्या। हुण मैं एक छोटी जी चीज़ तुहानूं दस्सदी हाँ जी, हुण तक की हुंदा आ
मैं ऑफिसरां नूं एक क्वेश्चन कर दिंदी हां, मैं इन्नी हिम्मत रखदी हां कि जदों तां तुसी आप दा नाम चमकाना, प्रेस कॉन्फ्रेंस कर दे, असी यह बंदा ट्रेस किया, इतों फड़िया, इन्नी ड्रग्स फड़ी, आ मर्डर केस विच बंदा भगोड़ा सी, इनू फड़ लिया, आ किया, प्रेस नोट जारी कर दे। जदों तुसी मैनू रखते सी विदाउट रिकॉर्ड रखते सी, उदों क्यों नहीं तुसी आप मीडिया सद्दे सी, उदों क्यों नहीं तुसी खुद मीडिया नूं बुलाया, खुद मीडिया नूं दस्या, जदों तुसी अंदर वीडियोग्राफरी करते सी, ते ओ एक जड़ी वीडियोग्राफरी की जाती, वो इस टाइम सी डी, वो इन्ना को सी डी कुछ नहीं है, क्योंकि मैं उहदे विच कह दिता सी कि वो ले जाए जिस प्रूफ हो जू भी जिस दिन सानू बिठाया गया सी आशु सांपला नू, मैनू उस दिन का सावत हो जू कि ऑफिसर ने की करते सी मेरे नाल, वो सारा कुछ गैप किया जाता। और जनानी जनानी दी बैरन IPS सूडर विजी एक ऑफिसर आ जिहड़ी मैनू विदाउट रिकॉर्ड रखा रही उस रात आ रही आ, फिर SIT दी भी मैं मेन इंचार्ज उन्हूं बनाया जाता है जिन्हें आज तक प्रूफ खत्म करन दी। और IPS सा जी, IPS वालों कंप्लेंट गैप कीतियां गईयां जो मेरे कोल आ चुकियां ने, ते अफसर आप दे अफसरां नूं बचाण लई बहुत कुछ करदे ने, बाद विच बेचारे वण नूं पता की करनगे। तुहानूं नहीं लगदा कि जिहड़े ऑफिसर हुंदे ने चाहे जदों ओह फीमेल आंदी है ते इक फीमेल नूं देख के फीमेल इक एनर्जी जी आ जांदी कि शायद इन्हें तो जस्टिस मिल जूगा, जिवें UP दे विच वी निधि भारद्वाज ने मजिस्ट्रेट जिहड़ी सीगी उहने वी ओह कीता, ओह सारयां दे सामणे आ कि ओह वी पत्रकार दे नाल उल्ट पुल्ट बोलदी होई नजर आई सीगी, कि किते इहनां नूं इहनां दे अंदर ज़मीर जमा नहीं हैगा भी असीं वी इक फीमेल आ ते जिहदे नाल इह चीज़ां होईयां ओह वी फीमेल आ ते उहनूं फीमेल दा साथ देणा चाहीदा सी। उहनां नूं इह किदां फील होऊगा क्योंकि ओह तां सरकारां दी गुलामी करदे ने, उहनां नूं ते पता ही नहीं असीं फीमेल आ जां की हैगे की नहीं आ। ਜਦੋਂ ਕਿਸੇ ਦੇ ਆਪ ਦੇ ਪਰਿਵਾਰ ਨਾਲ ਜਾਂ ਆਪ ਤੇ ਬੀਤਦੀ ਆ, ਇਦਾਂ ਦੇ ਕੁਐਸਚਨ ਕਈ ਵਾਰੀ ਕਰ ਦਿੰਦੇ ਜਿਹੜੇ ਤੁਸੀਂ ਕਿਹਾ ਵੀ ਕੁੜੀ ਆਪ ਚੱਲ ਕੇ ਗਈ, ਮੈਨੂੰ DCP ਅਰੁਣ ਸੈਣੀ ਦੀ ਇਹ ਤਾਂ ਕਿਸੇ ਮੇਰੇ ਮੈਟਰ 'ਚ ਸੀ ਵੀ ਨਹੀਂ, ਇਹਨਾਂ ਨੂੰ ਇੱਕ ਕੰਪਲੇਂਟ ਮਾਰਕ ਹੋਈ ਜਿਹਦੇ 'ਤੇ ਮੈਨੂੰ ਇਦਾਂ ਦੇ ਕੁਐਸਚਨ ਨਹੀਂ ਕਰ ਸਕਦੇ, ਤੁਸੀਂ ਬੱਚੀ ਸੀ, ਉਹਨਾਂ ਦੀ ਇਹ ਵਰਡਿੰਗ ਆ। ਮੈਂ ਵੀ ਉਹਨਾਂ ਨੂੰ ਫਿਰ ਜਿੰਨੀਆਂ FIR ਹੋਈਆਂ ਜੋ ਹੋਰ ਹੋਈਆਂ ਰੇਪ ਕੇ ਸੀ ਕਿਹਦੇ 'ਤੇ ਕੀ ਭੇਜ ਦਿੱਤੀ ਆ, ਮੈਂ ਉਹਨਾਂ ਨੂੰ ਜਾ ਕੇ ਕੁਐਸਚਨ ਹੁਣ ਕਰਦੀ ਹਾਂ ਕਿ ਤੁਹਾਡੇ ਕਿੰਨੇ ਆਫਿਸਰਾਂ ਦੇ ਡਿਵੋਰਸ ਹੋਏ, ਤੁਹਾਡੇ ਕਿੰਨੇ ਆਫਿਸਰ ਜਿਹੜੇ ਨੇ ਉਹਨਾਂ ਦੀਆਂ ਵਾਈਫ ਨੇ ਕੰਪਲੇਂਟ ਪਾਈਆਂ ਕਿ ਇਹਨਾਂ ਦੇ ਰਿਲੇਸ਼ਨ ਕਿਸੇ ਹੋਰ ਨਾਲ ਆ। ਜੇ ਤੁਹਾਡੇ ਵਰਗੇ ਜਿਹੜੇ ਅਫਸਰ ਨੇ, ਤੁਹਾਡੇ ਹੀ ਅਫਸਰ ਜੂਨੀਅਰ ਜਾਂ ਸੀਨੀਅਰ ਇਹ ਚੀਜ਼ਾਂ ਕਰ ਸਕਦੇ, ਅਸੀਂ ਤਾਂ ਆਮ ਇਨਸਾਨ ਆ ਜੀ, ਤੁਹਾਨੂੰ ਤਾਂ ਟ੍ਰੇਨਿੰਗਾਂ ਦਿੱਤੀਆਂ ਜਾਂਦੀਆਂ ਨੇ, ਤੁਸੀਂ ਕਿਸੇ ਨੂੰ ਕਿੱਦਾਂ, ਇਹੋ ਹੀ ਚੀਜ਼ਾਂ ਉਹਨਾਂ 'ਤੇ ਆਉਂਦੀਆਂ ਕਿ ਸਾਡੇ ਤਾਂ ਕੁੜੀਆਂ 'ਤੇ ਹਮੇਸ਼ਾ ਗੱਲ ਆਉਂਦੀ, ਔਰਤ 'ਤੇ ਗੱਲ ਆਉਂਦੀ। ਬੰਦਾ ਕਿਸੇ ਦਾ ਡਿਵੋਰਸ ਹੁੰਦਾ ਨਾ ਜਾਂ ਕਿਸੇ ਦੀ ਵਾਈਫ ਦੀ ਡੈਥ ਹੁੰਦੀ, ਉਹ ਦਿਨ ਚਾਰ ਨਹੀਂ ਹੁੰਦੇ ਕਈ ਵਾਰੀ ਉਹ ਵਿਆਹ ਕਰਵਾ ਲੈਂਦਾ, ਅਤੇ ਕਿਤੇ ਕੋਈ ਔਰਤ ਕਰਵਾ ਲਏ ਉੱਤੇ ਉਂਗਲੀ ਉੱਠਦੀ ਆ, ਇਹਨੇ ਕਿੱਦਾਂ ਕਰਵਾ ਲਿਆ। ਇਹਦੇ ਵਿੱਚ ਉਹਨਾਂ ਨੇ ਕਿਹਾ ਸਤੀ ਪ੍ਰਥਾ, ਮੈਂ ਅੱਜ ਜਦੋਂ ਉਹ ਵੀਡੀਓ, ਮੈਂ ਸੱਚਾਈ ਆ ਜੀ, ਮੈਂ ਕੁਛ ਮੈਟਰਾਂ 'ਤੇ ਲੱਗੀ ਹੋਈ ਸੀ ਅਤੇ ਪਰ ਮੇਰੇ 'ਚ ਇਹ ਹਿੰਮਤ ਵੀ ਨਹੀਂ ਹੁੰਦੀ ਸੀ ਕਿਉਂਕਿ ਮੈਨੂੰ ਉਹ ਸਮਾਂ ਯਾਦ ਆਉਂਦਾ ਸੀ ਜਦੋਂ ਮੈਨੂੰ ਬਲੈਕਮੇਲਰ ਕਿਹਾ ਜਾਂਦਾ ਸੀ ਨਾ, ਮੈਂ ਰੋਨੀ ਵੀ ਸੀ, ਜੋ ਸੱਚ ਆ ਨਾ, ਇਮੋਸ਼ਨਲ ਵੀ ਬੰਦਾ ਜਿੰਨੇ ਹੰਢਾਇਆ ਹੋਵੇ ਉਹਨੂੰ ਪਤਾ ਹੁੰਦਾ ਨਾ। ਅਤੇ ਅੱਜ ਜਦੋਂ ਮੈਂ ਵੀਡੀਓ ਦੇਖ ਰਹੀ ਸੀ ਅਤੇ ਮੈਂ ਸ਼ੌਕਡ ਸੀ ਕਿ ਕਹਿੰਦੇ ਸਤੀ ਪ੍ਰਥਾ ਵਾਪਸ ਆਉਣੀ ਚਾਹੀਦੀ, ਬੜੀ ਸ਼ਰਮ ਵਾਲੀ ਇਹ ਭਾਜਪਾ ਲਈ ਗੱਲ ਆ, ਬਹੁਤ ਸ਼ਰਮ ਵਾਲੀ ਗੱਲ ਆ ਵੀ ਤੁਸੀਂ ਇੱਦਾਂ ਦੇ, ਤੁਸੀਂ ਕਿਹੜੀ ਸਦੀ ਵਿੱਚ ਜਾ ਰਹੇ ਹੋ ਔਰ ਕਿਹੜੀ ਸਦੀ ਦੀਆਂ ਗੱਲਾਂ ਕਰ ਰਹੇ ਹੋ। ਉਹ ਪਰਿਵਾਰ ਕਦੀ ਸਾਇਲੈਂਟ ਹੋ ਜਾਂਦਾ, ਜੋ ਮਰਜ਼ੀ ਹੋਵੇ ਨਾ ਹੋਵੇ, ਪਰ ਉਸ ਬੰਦੇ ਨੇ ਇਹ ਗੱਲ ਕਹਿਤੀ ਹੈ ਜੋ ਉਹਨੇ ਕਹੀਆਂ, ਮੈਂ ਡਾਊਨਲੋਡ ਕੀਤੀ ਆ, ਮੈਂ ਉਹਦੇ 'ਤੇ ਇੱਕ ਡੈਫਾਮੇਸ਼ਨ ਜ਼ਰੂਰ ਪਾਵਾਂਗੀ, ਮੈਂ ਪਾਵਾਂਗੀ, ਮੈਂ ਕਰਾਂਗੀ ਕਿ ਜੇ ਇਹ ਚੀਜ਼ਾਂ ਆ ਕਰ ਰਿਹਾ ਕਿ ਦੰਗੇ ਹੁਣ ਕੌਣ ਕਰਵਾ ਰਿਹਾ, ਦੰਗਿਆਂ ਵਾਲੇ ਕੰਮ ਕੌਣ ਕਰ ਰਿਹਾ ਆ, ਭੜਕਾਊ ਮੈਸੇਜ ਜਾਤ ਪਾਤ 'ਤੇ ਜਿਹੜਾ ਬੋਲਣਾ ਇਹ ਕਿੰਨਾ ਕੁ ਚੰਗਾ ਹੈਗਾ। ਔਰ ਰੇਪ ਜਿਹੜੇ ਆ, ਰੇਪ ਇਕੱਲੇ ਉਹੀ ਚੀਜ਼ਾਂ ਵੀ ਆਪਾਂ ਇਹ ਨਹੀਂ ਕਹਿੰਦੇ ਕਿ ਉਹ ਉਸ ਬੱਚੀ ਨਾਲ ਹੀ, ਰੇਪ ਤਾਂ ਘਰਾਂ ਦੇ ਵਿੱਚ ਵੀ ਹੁੰਦੇ ਆ, ਕਈ ਮਾਵਾਂ ਦਾ ਵੀ ਸਹਿਯੋਗ ਹੁੰਦਾ ਆਪਦੀਆਂ ਧੀਆਂ ਨੂੰ। ਨਹੀਂ ਲੱਗਦਾ ਕਿ ਇੱਕ ਬੜੀ ਖਾਸ ਚੀਜ਼ ਆ, ਹੁਣੀ ਬੈਠੇ ਬੈਠੇ ਦਿਮਾਗ 'ਚ ਆਈ ਆ ਮੇਰੇ, ਕਿ ਮਦਰ ਅਤੇ ਇੱਕ ਡੋਟਰ ਦਾ, ਮਾਂ ਅਤੇ ਧੀ ਦਾ ਇੱਕ ਰਿਸ਼ਤਾ ਜਿਹੜਾ ਬੜਾ ਪਵਿੱਤਰ ਹੁੰਦਾ, ਕਿ ਲੱਗਦਾ ਨਹੀਂ ਕਿ ਘਰ ਦੇ ਵਿੱਚ ਸਾਡਾ ਐਟਮੋਸਫੇਅਰ ਇਹੋ ਜਿਹਾ ਹੋਣਾ ਚਾਹੀਦਾ ਕਿ ਅਸੀਂ ਬੇਪਾਕ ਹੋ ਕੇ ਆਪਣੇ ਬੱਚਿਆਂ ਦੇ ਨਾਲ ਗੱਲ ਕਰ ਸਕੀਏ, ਉਹਨਾਂ ਨੂੰ ਇਹਨਾਂ ਚੀਜ਼ਾਂ ਬਾਰੇ ਜਾਣਕਾਰੀ ਦੇ ਸਕੀਏ, ਵੀ ਜੇ ਤੁਹਾਡੇ ਨਾਲ ਇਸ ਤਰ੍ਹਾਂ ਦਾ ਟੱਚ ਹੁੰਦਾ ਤਾਂ ਤੁਸੀਂ ਇਹ ਰਿਐਕਟ ਕਰਨਾ ਕਿ ਤੁਸੀਂ ਘਰ ਜ਼ਰੂਰ ਗੱਲ ਦੱਸਣੀ ਹੈ, ਕਿ ਲੱਗਦਾ ਨਹੀਂ ਸਾਡੇ ਸਮਾਜ ਨੂੰ ਇਹ ਐਜੂਕੇਸ਼ਨ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਦੇਖੋ ਗੱਲ ਫਿਰ ਉੱਥੇ ਆ ਗਈ ਕਿ ਅਸੀਂ ਕਹਿੰਦੇ ਹਾਂ ਕਿ ਬੱਚਿਆਂ ਨੂੰ ਇਹ ਚੀਜ਼ ਦੱਸਣੀ ਮਾਂ ਵੱਲੋਂ ਦੱਸੀ ਜਾਂਦੀ ਆ, ਕਈ ਮਾਵਾਂ ਹੀ ਬੱਚੀ ਨੂੰ ਕਹਿ ਦਿੰਦੀਆਂ ਕਿ ਤੁਸੀਂ ਚੁੱਪ ਹੋ ਜਾਓ, ਜੇ ਤੁਹਾਨੂੰ
ਕਿਸੇ ਕਾਰਨ ਕੀ ਹੈ ਜਦੋਂ ਕੁੜੀਆਂ ਪੀਰੀਅਡਸ ਬਾਰੇ ਵੀ ਗੱਲ ਕਰਦੀਆਂ ਨੇ ਤੇ ਉਹਨਾਂ ਨੂੰ ਟੋਕ ਦਿੱਤਾ ਜਾਂਦਾ ਵੀ ਨਹੀਂ ਨਹੀਂ ਫਲਾਣੇ ਸਾਹਮਣੇ ਆ ਗੱਲ ਨਹੀਂ ਕਰਨੀ, ਕਾਰਨ ਕੀ ਹੈ ਕਿ ਇਹ ਗੱਲਾਂ ਗੁਪਤ ਰੱਖਣ ਵਾਲੀਆਂ ਨਹੀਂ ਆ, ਜਦਕਿ ਤੇ ਬੱਚੇ ਨੂੰ ਗਾਈਡ ਕਰੂੰਗੇ ਤੇ ਤਾਂਹੀਓ ਮੈਨੂੰ ਲੱਗਦਾ ਕਿ ਬੱਚਾ ਜਿਹੜਾ ਉਹ ਇਹਨਾਂ ਸ਼ਿਕਾਰ ਇੰਨਾ ਜ਼ਿਆਦਾ ਨਹੀਂ ਹੋ ਸਕਦਾ। ਕਿਉਂਕਿ ਮੈਂ ਇਸ ਚੀਜ਼ ਤੇ ਵੀ ਇੱਕ ਤੁਹਾਨੂੰ ਵੀ ਬੇਨਤੀ ਕਰਾਂਗੇ, ਅਸੀਂ ਕੁਝ ਹੋਰ ਕਿਸੇ ਦਿਨ ਇਹਨਾਂ ਪੀਰੀਅਡਸ ਵਾਲੇ ਇਹਨਾਂ ਮੁੱਦਿਆਂ ਤੇ ਬੋਲਾਂਗੇ। ਅਸੀਂ ਸਕੂਲ ਟਾਈਮ ਵਿੱਚ ਕੀ ਫੇਸ ਕੀਤਾ, ਮੈਂ ਇੱਕ ਪਲੇਅਰ ਰਹੀ ਆ, ਕਬੱਡੀ ਦੀ ਪਲੇਅਰ, ਉਹ ਮੈਂ ਉਸ ਟਾਈਮ ਤੇ ਤੁਹਾਨੂੰ ਦੱਸਾਂਗੀ, ਐਕਸਪਲੇਨ ਕਰ ਵੀ ਕੀ ਕੀ ਚੀਜ਼ਾਂ ਸਾਨੂੰ ਫੇਸ ਕਰਨੀਆਂ ਪੈਂਦੀਆਂ ਨੇ, ਕੀ ਕੀ ਇਹਨਾਂ ਚੀਜ਼ਾਂ ਤੇ ਹੁੰਦਾ ਆ। ਮਾਂ ਨੇ ਤਾਂ ਘਰੇ ਦੱਸੂਗੀ, ਘਰ ਤੱਕ ਹੀ ਰਹੂਗਾ, ਪਰ ਬਾਹਰ ਅਸੀਂ ਜਦੋਂ ਵਿਚਰਦੇ ਆ ਅਸੀਂ ਦੇਖਦੇ ਆ, ਹੁਣ ਵੀ ਕਿਤੇ ਜਾਓ ਕੁੜੀ, ਮੰਨ ਲਓ ਉਹ ਵਿਚਾਰੀ ਨੂੰ ਫੀਵਰ ਹੀ ਹੋਇਆ ਤੇ ਮੁੰਡਿਆਂ ਦੀ ਵਰਡਿੰਗ ਪਤਾ ਕੀ ਹੁੰਦੀ ਆ, ਹਾਂ ਇਹ ਅੱਜ ਇਹਦਾ ਨਾ ਮੂੰਹ ਬੜਾ ਉਤਰਿਆ ਜਿਹਾ ਆ, ਲੱਗਦਾ ਬਸ ਇਹ ਤਾਂ ਉਹ ਇਹਨੂੰ ਤਾਂ ਇੱਦਾਂ ਹੋਇਆ ਨਾ। ਮਤਲਬ ਕਿੰਨੀ ਘਟੀਆ ਸੋਚ ਆਪਦੇ ਬੱਚਿਆਂ ਨੂੰ, ਜਿਨ੍ਹਾਂ ਨੂੰ ਤੁਸੀਂ ਪੈਦਾ, ਇੱਕ ਪਿਓ ਜੇ ਇੱਕ ਮਾਂ ਮੰਨ ਲਓ ਆਪਣੀ ਧੀ ਨੂੰ ਦੱਸਦੀ, ਕੀ ਇੱਕ ਪਿਓ ਆਪਦੇ ਪੁੱਤ ਨੂੰ ਦੱਸਦਾ ਕਦੀ ਵੀ ਤੇਰੀ ਜੇ ਤੂੰ ਕਿਸੇ ਦੀ ਧੀ ਭੈਣ ਨੂੰ ਕਹਿ ਰਿਹਾ ਤਾਂ ਤੇਰੀ ਵੀ ਭੈਣ ਨੂੰ ਕਿਹਾ ਜਾ। ਕਈਆਂ ਦੇ ਤਾਂ ਪਿਓ ਹੀ ਬੋਲਦੇ ਹੁੰਦੇ ਆ, ਕਈ ਆਪਾਂ ਇਹ ਨਹੀਂ ਕਹਿ ਸਕਦੇ, ਅੱਜ ਕੱਲ੍ਹ ਦੇ ਜਿਹੜੇ ਬੱਚੇ ਨੇ ਉਹ ਸ਼ਾਇਦ ਇਹ ਚੀਜ਼ਾਂ ਸਮਝਦੇ ਨੇ, ਉਹ ਇੱਦਾਂ ਦਾ ਨਹੀਂ ਕੁਛ ਬੋਲਦੇ, ਪਰ ਕਈਆਂ ਦੇ ਪਿਓ ਵੀ ਇੱਦਾਂ ਦੀ ਵਰਡਿੰਗ ਬੋਲ ਦਿੰਦੇ ਨੇ। ਇੱਕ ਹੋਰ ਤੁਸੀਂ ਮੈਨੂੰ ਪੁੱਛਿਆ ਸੀ ਮੁਆਵਜ਼ੇ ਦੀ ਗੱਲ, ਮੈਂ ਬੜਾ ਨਾ ਕਈ ਵਾਰੀ ਮੈਨੂੰ ਹਾਸਾ ਆਉਂਦਾ ਆ, ਠੀਕ ਆ ਜੀ, ਤੇ ਦਰਦ ਵੀ ਹੁੰਦਾ, ਬੋਲੀ ਲੱਗਣੀ ਸ਼ੁਰੂ ਹੋ ਗਈ, ਤੇ ਦੂਸਰੀ ਚੀਜ਼ ਇਹ ਸਰਕਾਰਾਂ ਸਾਨੂੰ ਮੁਆਵਜ਼ਾ ਦੇਣਗੀਆਂ, ਸਾਡਾ ਹੀ ਪੈਸਾ ਸਾਡਾ ਟੈਕਸ ਸਾਨੂੰ ਦਿੰਦੇ ਨੇ, ਸਾਡੇ ਟੈਕਸ ਤੇ ਉਹ ਰੋਟੀ ਖਾਂਦੇ ਨੇ, ਉਹ ਪਾਲਦੇ ਨੇ, ਸਾਡੇ ਟੈਕਸ ਤੇ, ਸਾਡੇ ਟੁਕੜਿਆਂ ਤੇ, ਮੈਂ ਤਾਂ ਇੱਦਾਂ ਕਹਾਂਗੀ, ਸਾਡੇ ਟੁਕੜਿਆਂ ਤੇ ਸਰਕਾਰਾਂ ਪਾਲਦੀਆਂ ਨੇ। ਕੀ ਕੋਈ ਸਰਕਾਰ ਆਪਦੇ ਪੱਲਿਓਂ ਦਊਗੀ, ਕੀ ਜੋਗੀ ਸਰਕਾਰ ਆਪਦੇ ਪਰਸਨਲ ਅਕਾਊਂਟ ਚੋਂ ਕਢਾ ਕੇ ਆਪਦਾ ਪਰਿਵਾਰਕ ਪ੍ਰੋਪਰਟੀ ਚੋਂ ਉਸ ਪਰਿਵਾਰ ਨੂੰ ਕੁਛ ਦਊ, ਕੀ ਨਰਿੰਦਰ ਮੋਦੀ ਆਪਦੇ ਹੀ ਆਪਦੀ ਪਰਸਨਲ ਪ੍ਰੋਪਰਟੀ ਚੋਂ ਕੋਈ ਦਊ ਜਿਹੜੀ ਉਹਦੀ ਪਹਿਲਾਂ ਦੀ ਹੈਗੀ, ਕੋਈ ਖਾਨਦਾਨੀ ਜਾਂ ਪਹਿਲਾਂ ਦਾ, ਇਹਨਾਂ ਅਹੁਦਿਆਂ ਤੇ ਪਹੁੰਚਣ ਤੋਂ ਪਹਿਲਾਂ ਦਾ ਕੁਛ, ਕੀ ਉਹਨਾਂ ਚੋਂ ਕੁਛ ਦਊ? ਸਰਕਾਰਾਂ ਤੇ ਸਾਡੇ ਸਿਰ ਤੋਂ ਚੱਲਦੀਆਂ, ਸਾਨੂੰ ਮੁਆਵਜ਼ੇ ਕੀ ਦੇਣਗੀਆਂ ਜੀ? ਸਾਨੂੰ ਕੁਛ ਦੇ ਪਾਣਗੀਆਂ? ਉਹ ਕਿਤੇ ਵੀ ਨਹੀਂ ਹੋ ਸਕਦਾ, ਮੈਂ ਨਹੀਂ ਇਹ ਚੀਜ਼ਾਂ ਮੰਨਦੀ। ਬਹੁਤ ਬਹੁਤ ਸ਼ੁਕਰੀਆ ਮਿੰਟੀ ਸਾਨੂੰ ਇੰਨਾ ਸਮਾਂ ਦੇਣ ਦੇ ਲਈ, ਅਤੇ ਸਾਡੇ ਨਾਲ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਲੋਕਾਂ ਸਾਹਮਣੇ ਲਿਆਉਣੀਆਂ ਬੜੀਆਂ ਜ਼ਰੂਰੀ ਸੀਗੀਆਂ, ਉਹ ਗੱਲਾਂ ਸਾਂਝੀਆਂ ਕਰਨ ਦੇ ਲਈ, ਕਿਉਂਕਿ ਇਹੋ ਜਿਹੇ ਵਿਸ਼ਿਆਂ ਨੂੰ ਬਹੁਤ ਘੱਟ ਲੋਕ ਨੇ ਜਿਹੜਾ ਆਪਣੇ ਮੂੰਹ ਤੋਂ ਵੀ ਉਚਾਰਨ ਕਰਦੇ ਨੇ ਅਤੇ ਇਹਨਾਂ 'ਤੇ ਡਿਸਕਸ ਜਿਹੜਾ ਉਹ ਘੱਟ ਕਰਦੇ ਨੇ। ਸੋ ਬਹੁਤ ਬਹੁਤ ਸ਼ੁਕਰੀਆ ਮਿੰਟੀ। ਆਪ ਜੀ ਦਾ ਵੀ ਬਹੁਤ ਬਹੁਤ ਸ਼ੁਕਰੀਆ ਜੀ, ਮੈਨੂੰ ਇੱਕ ਤੁਸੀਂ ਇਸ ਕਾਬਲ ਸਮਝਿਆ, ਇੱਕ ਅਣਜਾਣ ਜਿਹੀ ਕੁੜੀ ਨੂੰ, ਮਤਲਬ ਬਾਕੀ ਮੈਂ ਵੈਸੇ ਤਾਂ ਅਣਜਾਣ ਹਾਂ ਕਾਨੂੰਨ ਜੇ ਆਪਾਂ ਕਹੀਏ, ਪਰ ਕਾਨੂੰਨ ਨੇ ਹੁਣ ਕਾਨੂੰਨ ਜ਼ਰੂਰ ਸਿਖਾਤਾ, ਇਸ ਕਾਬਲ ਸਮਝਦੇ ਹੋ ਕਿ ਅਸੀਂ ਕਿਤੇ, ਕਿਉਂਕਿ ਜਿਹਨੇ ਹੰਢਾਇਆ ਹੁੰਦਾ ਉਹਨੂੰ ਜ਼ਿਆਦਾ ਦਰਦ ਪਤਾ ਹੁੰਦਾ ਵੀ ਕੀ ਹੈਗਾ ਆ। ਅਤੇ ਮੈਂ ਵੀ ਤੁਹਾਡਾ ਸਭ ਮੀਡੀਆ ਦਾ ਦੋ ਹੱਥ ਜੋੜ ਕੇ ਸ਼ੁਕਰੀਆ ਕਰਦੀ ਹਾਂ, ਕਿਉਂਕਿ ਮੈਂ ਮੀਡੀਆ ਦੇ ਮਾਧਿਅਮ ਰਾਹੀਂ ਬਚੀ ਹਾਂ ਅੱਜ ਤਾਈਂ, ਉੱਪਰ ਵਾਲੇ ਦੀ ਤਾਂ ਜੋ ਕਿਰਪਾ ਹੈਗੀ ਪਰ ਮੀਡੀਆ ਨੇ ਮੈਨੂੰ ਬਚਾਇਆ, ਅਤੇ ਮੈਂ ਇਹੋ ਹੀ ਚਾਹੁੰਦੀ ਹਾਂ ਕਿ ਇਹ ਜਿੱਦਣ ਮੀਡੀਆ ਸਾਇਲੈਂਟ ਹੋ ਜਾਂਦਾ ਅਤੇ ਪਰਿਵਾਰਾਂ ਨਾਲ ਪਤਾ ਨਹੀਂ ਕੀ ਹੋ ਜਾਂਦਾ। ਅੱਜ ਤੱਕ ਜੇ ਮੀਡੀਆ ਮੈਨੂੰ ਵੀ ਹਾਈਲਾਈਟ ਕਰਦਾ, ਹੁਣ ਤੱਕ ਮੈਨੂੰ ਕਰ ਰਹੇ ਨੇ, ਅਤੇ ਮੈਂ ਬੱਚੀ ਵੀ ਇਸੇ ਚੀਜ਼ ਨਾਲ। ਇਸ ਲਈ ਮੈਂ ਵੀ ਸਭ ਨੂੰ ਇਹ ਬੇਨਤੀ ਕਰਦੀ, ਜਿੰਨਾ ਜ਼ਿਆਦਾ ਹੋ ਸਕਦਾ ਸੋਸ਼ਲ ਮੀਡੀਆ ਜਿਹੜਾ ਆ ਉਸ ਪਰਿਵਾਰ ਦੀ ਮਦਦ ਕਰੇ, ਇਹਨਾਂ ਚੀਜ਼ਾਂ ਦੇ ਨਾਲ ਹੀ ਆਵਾਜ਼ ਉਠਾਈ ਜਾਂਦੀ। ਅੱਜ ਸਾਡਾ ਸੋਸ਼ਲ ਮੀਡੀਆ ਵੀ ਜਿਹੜਾ ਆ ਉਹ ਇੱਕ ਇਨਸਾਫ ਲਈ ਜੇ ਆਪਾਂ ਕਹੀਏ ਬਹੁਤ ਹੱਦ ਤੱਕ ਜਿਹੜਾ ਉਚਿਤ ਮੰਨਿਆ ਜਾਂਦਾ, ਕਿਉਂਕਿ ਉਹ ਇਸ ਲਈ ਕਿ ਜਦੋਂ 2, 4, 10, 15, 50 ਜਾਣਿਆਂ ਨੂੰ ਇੱਥੋਂ ਪਤਾ ਚੱਲਦਾ ਆ, ਅਤੇ ਇਲੈਕਟ੍ਰੋਨਿਕ ਮੀਡੀਆ ਇੱਦਾਂ ਦੀ ਇੱਕ ਚੀਜ਼ ਹੋ ਚੁੱਕੀ ਆ, ਪ੍ਰਿੰਟ ਮੀਡੀਆ 'ਚ ਵੀ ਆਉਂਦਾ, ਚਲੋ ਹਰ ਕੋਈ ਅੱਜ ਕੱਲ੍ਹ ਤਾਂ ਔਨਲਾਈਨ ਸਾਰਾ ਕੁਛ ਹੋ ਗਿਆ ਨਾ, ਪਹਿਲਾਂ ਕਿਸੇ ਨੂੰ ਪਤਾ ਹੀ ਨਹੀਂ ਹੁੰਦਾ ਸੀ ਰੇਪ, ਪਹਿਲਾਂ ਵੀ ਹੁੰਦੇ ਸੀਗੇ, ਹੁੰਦੇ ਸੀ ਪਹਿਲਾਂ ਵੀ, ਜਦੋਂ ਸਤੀ ਪ੍ਰਥਾ ਆ ਸਭ ਕੁਛ ਚੱਲਦਾ ਸੀ, ਉਦੋਂ ਘੱਟ ਸੀ, ਪਤਾ ਨਹੀਂ ਚੱਲਦਾ ਸੀ, ਘਰਾਂ ਦੇ ਵਿੱਚ ਹੀ ਸਾਰਾ ਕੁਛ ਹੁੰਦਾ ਸੀਗਾ। ਹੁਣ ਇੱਕ ਹੋਰ ਤੁਹਾਨੂੰ, ਸੋਰੀ ਤੁਹਾਡਾ ਬੜਾ ਲੰਬਾ ਸਮਾਂ ਲੈ ਲਿਆ, ਮੈਂ ਬਚਪਨ ਤੋਂ ਨਾ ਬੜੀਆਂ ਚੀਜ਼ਾਂ ਨੋਟ ਕਰਦੀ ਹੁੰਦੀ, ਛੋਟੀ ਛੋਟੀ ਚੀਜ਼ 'ਤੇ ਮੈਂ ਕੁਐਸਚਨ ਕਰ ਦਿੰਦੀ ਸੀ, ਜਿੱਦਾਂ ਕਿਹਾ ਜਾਂਦਾ ਸੀ ਵੀ ਅਸੀਂ ਜੋ ਦੇਖਿਆ ਛੋਟੇ ਹੁੰਦੇ ਕਿ ਉਹ ਝੁੰਡ ਕੱਢ ਲਓ, ਅਤੇ ਜਿਹੜੀਆਂ ਲੇਡੀਜ਼ ਇਹ ਕਹਿੰਦੇ ਦੇਖਿਆ ਉਹ ਸਿਰ ਤੋਂ ਚੁੰਨੀ ਨਹੀਂ ਲਾਉਂਦੀ, ਉਹਦਾ ਉਹ ਆਪਦੇ ਬਜ਼ੁਰਗਾਂ ਦੇ ਅੱਗੇ ਇੱਥੇ ਤੱਕ ਉਹਦਾ ਮਤਲਬ ਕਿ ਉਹ ਦੁਪੱਟਾ ਹੁੰਦਾ ਘੁੰਡ ਉਹਨੂੰ ਕਹਿੰਦੇ ਨੇ ਨਾ, ਅਤੇ ਉਹ ਦੇਖੋ ਕਿੰਨੀ ਸੰਸਕਾਰੀ ਆ। ਅਤੇ ਮੈਂ ਨਾ ਬੜਾ ਛੋਟੀ ਜਿਹੀ ਹੁੰਦੀ ਇੱਦਾਂ ਕਰਕੇ ਦੇਖਣਾ ਅਤੇ ਕਰਨਾ, ਮੈਂ ਖੁਦ ਉਹ ਚੀਜ਼ ਲੈ ਕੇ ਟਰਾਈ ਕਰਨੀ, ਅਤੇ ਮੈਂ ਬਾਅਦ ਵਿੱਚ ਨਾ ਇੱਦਾਂ ਸਾਰੇ ਜਣੇ ਬੈਠੇ ਹੋਣੇ ਬਜ਼ੁਰਗ, ਜਿੱਦਾਂ ਮੇਰੇ ਪੜਦਾਦਾ ਜੀ ਹੋਰ ਸਾਰੇ ਪੜਦਾਦੀ ਮਾਂ ਸਭ ਬੈਠੇ ਹੁੰਦੇ ਸੀ, ਅਤੇ ਮੈਂ ਉੱਥੇ ਇੱਕ ਚੀਜ਼ ਬੋਲ ਦਿੰਦੀ ਸੀ, ਮੈਂ ਕਿਹਾ ਕੀ ਗੱਲ ਜੀ, ਘੁੰਡ ਦੇ ਵਿੱਚੋਂ ਕਿਹੜਾ ਕੁਝ ਦਿਖਾਈ ਨਹੀਂ ਦਿੰਦਾ, ਦਿੰਦਾ ਨਾ ਉਹ ਇੱਦਾਂ ਸਾਈਡ ਨੂੰ ਹੋ ਗਏ, ਤੁਸੀਂ ਤੁਹਾਨੂੰ ਲੱਗਾ ਉਹ ਨਹੀਂ ਦੇਖ ਰਹੇ, ਉਹ ਸਾਰਾ ਕੁਛ ਦੇਖ ਰਹੇ ਨੇ,
सब कुछ पता संस्कार तुहानू लगता कि कुंड दे विच संस्कार लुक जिहड़े लुके होए ने सानू मैनू एक मुंडे की तरह रखिया शुरू मैं रही हाँ जे मैं इन्ना बेबाक होके बोलदी हाँ मैं कभी ये चीज़ हुंदा नहीं सी तुसी कुड़ी हो तुसी बोल नहीं सकते तुसी कर नहीं सकते ये चीज़ मैं नहीं मैं तो स्टार्टिंग तो इदा दी है ना तो ये छोटी छोटिया चीज़ा असं जो नोट करते हाँ भी जिहड़ी तो घर बैठी भांडे साफ करती है वह संस्कारी आ जिहड़ी बाहर जाती है खुल के बोलती वो नहीं तुहानू हुण एक चीज़ दस दिनी आ तुहानू की लगता कि मैनू कुछ सुनन नू नहीं मिलता मैनू इतों तक मैनू अज तक जिहड़े ऑफिसर हुण मतलब 2017 तो हुण तक आए उन्हें ठीक है एक ने मेरे ना डिवीजन जो 751 लगी उदो बदतमीजी वो मैं उन्होंने कंप्लेट की हुई है होया वो रिपोर्ट भी बन गई हुई है ना उस तो इलावा जे मैं कह मैनू किसी मेल अफसर ने मतलब जो 751 दौरान जो हों तो होया उस तो अलावा मैनू कभी किसी गलत निगाह ना देखा मैनू कोई गलत टच किया ना 751 दौरान जो हों मैं जानती हाँ मेरी कई बार फोन पर गल हों रात 2 बजे उठ के भी चल जा नहीं करती लोग पता की कह देंगे ये सैटिंग आ अफसर अफसर पता कहते कि होंगे ने मैनू पता मैं कि मैनू पता मैं कि जी वो उन्हों की सोच की है कि नहीं सानू पता लग जाता है कि हूँ मैं प्रोटेस्ट से सीगे जिस दिन यह होया उस दौरान जो आप स्टेज पर सी बोल रहे सी मैं एक फीमेल मतलब कुड़िया के मैं इकली बाकी उत्थे बैठे हुए से उस स्टेज पर जो खड़े से स्टेज पर जिनी क जगह से कोई आंदा सी इधर दी मैं नहीं कहनी कि जो हूँ 2 बंदे लंघ रहे हैं जब मेरे बैक साइड तो मेरे ना इधर टच होके गए जब मेरे फ्रंट तो नंगे मैनू पर मैनू ये पता सी इन्हों का जोड़ा मेरे नाल टच होना वो एक असी कह दें ना किसी ने सानू गलत निगाह देखा ज गलत टच किया वो नहीं सी उदा दिया चीज़ा तो असी भी इशू क्यों बनाइए मैं उत्थे सोच नहीं रही सी मैं एक कुड़ी हाँ मैं वो बंद खड़ी मैं एक बंदे की तरह खड़ी हाँ जी एक मर्द वांगू जो मर्दा के नाल आप खड़े हो के असी प्रोटेस्ट का एक हिस्सा बन रहे हैं वो चाहे मजदूरों पर आ चाहे किसानों पर आ हर वर्ग जिहड़ा बंदा एक लेबर क्लास हैगा आ जा जिहड़े आम लोग मिडल क्लास के भी आते उन्हां दे लई भी सी क्योंकि सरकारां सानू सब नू खा जाना चाहुंदियां ने खत्म कर देना चाहुंदियां ने असी उस चीज़ से सी मैनू तो लगता मैं नहीं ये चीज़ा तो इशू क्रिएट मैनू इन्हें टच किया जी ना और लंघ के जा रहे थे मैं उत्थे अपने अपने हाँ जो कोई गलत करता वो सानू फील हो जाता सानू पता चल जाता है कि ये बंदा सानू किस निगाह ना देख रहा है हुण जिहड़े भी तुसी हो तुसी विचरदे हो तुसी जाने हो तुसी तरह तरह की दुनिया देखते हो तुसी लीडरां को भी जाने ऑफिसरां को भी जाने आम जनता च भी जाने हो भीड़ भड़के वाली जगह पर जाके भी तुसी बहुत कुछ फेस करते होंगे तो सानू भी पता भी की हुंदा है ना इसलिए सानू सब नू इकट्ठे हो के आपके हक औरतों को मंगने पैने सानू खोने पैने हुण सरकारां को जिदा ये सरकारां साडे राइट साडे हक खोंदियां ने हुण सानू भी इन्हां को आपके हक मंग तो बहुत ले जी आपां भी हुण एक कह लो भी खोने आ इन्हां को जिहड़े इन्हां ने साडे हकां ते कब्जा कीता आ वह मिलके सानू करना पैना जी सो ये साडे नाल मिंटी कौर सो जिन्हां ने बड़ा बेपाक होकर साडे नाल गल्लां सांझियां कीतियां ने पर योगी सरकार ते बीजेपी सरकार नू साडे भी बड़े अहम सवाल ने कि जदों कुड़ी दे नाल रेप हुंदा है और रेप नकार दिता जांदा है फिर उन्हूं राती जदों जलाया जांदा है ते उन्हूं एक हिंसा फैलाउण वाला कारण दस दिता जांदा है जे हिंसा फैलाउण वाला कारण सी ते उन्हूं मुआवजा क्यों जे मुआवजा दिता जा रहा है तो फिर उलट पटांग जिहड़ियां स्टेटमेंट्स आ रही ने बीजेपी दियां कि कुड़ियां गलत ये क्यों स्टेटमेंट दित्तियां जा रही ने बार बार हर एक चीज़ नू मतलब मॉडिफाई करके क्यों पेश किया जा रहा बड़े अहम सवाल ने कि उदे ब्रदर ते दोष लगाया जा रहा है कि शायद उदा ब्रदर ने ना उदा रेप किया होवे ये सारियां कड़ियां अज ही क्यों खुलासे किए जा रहे ने 14 सितंबर का ये चीज़ होई होई है अक्तूबर चढ़ गया सो हजे तक भी सरकारां जिहड़ियां ने सिर्फ हिंसा भड़काऊ वाले भाषण दे रही ने स्टेटमेंटा दे रही ने तो दूजे पास उन्होंने लोगों नू कह रही ने कि नस्लवाद ने एक कितने ना कि हिंसा दंगे करवा सकदियां ने पर सरकारां दे लई बहुत वड्डा सवाल है कि सरकारां किहो जी भूमिका अदा कर रही ने कि यह जिहड़े दंगे फैलाउण वाले स्टेटमेंट्स नहीं दे रही किहो जी इन्हां दे अध्यक्ष ने जिहड़े इहो जिहियां अजीब बचकानियां स्टेटमेंटा जिहड़ियां लोगों के सामने लिया रहे ने पर लोग समझदार ने लोग जस्टिस मंग रहे ने सो आस करदे हां असीं भी कि शायद
ਸ਼ਾਇਦ ਤਾਂ ਕਹਿ ਰਹੇ ਹਾਂ ਕਿ ਬਹੁਤ ਲੰਬੇ ਸਮੇਂ ਤੋਂ ਵੀ ਬਹੁਤ ਸਾਰੇ ਕੇਸਿਸ ਪੈਂਡਿੰਗ ਪਏ ਨੇ, ਹਜੇ ਵੀ ਬਹੁਤ ਸਾਰੀਆਂ ਇਹੋ ਜਿਹੀਆਂ ਧੀਆਂ ਨੇ ਜਿਨ੍ਹਾਂ ਨੂੰ ਇਨਸਾਫ ਜਿਹੜਾ ਨਹੀਂ ਮਿਲਿਆ। ਸੋ ਆਸ ਕਰਦੇ ਹਾਂ ਕਿ ਮਨੀਸ਼ਾ ਨੂੰ ਜਲਦ ਤੋਂ ਜਲਦ ਜਿਹੜਾ ਇਨਸਾਫ ਆ, ਅਤੇ ਉਹਦੇ ਨਾਲ 6 ਸਾਲ ਦੀ ਬੱਚੀ ਅਤੇ ਮਾਧਵੀ ਨੂੰ ਇਨਸਾਫ ਜਿਹੜਾ ਉਹ ਮਿਲਣਾ ਚਾਹੀਦਾ। ਸੋ ਇਸੇ ਆਸ ਦੇ ਨਾਲ ਮੈਨੂੰ ਕੀਰਤੀ ਅਤੇ ਕੈਮਰਾਮੈਨ ਸ਼ਿਵਮ ਗਿੱਲ ਨੂੰ ਦੋ ਇਜਾਜ਼ਤ, ਧੰਨਵਾਦ।